प्रवासी भारतीयों बारे कौन किन्ना सोचता पिया सवाल है बड़ा महत्वपूर्ण बार बार पूछा जा रहा सोशल साइट्स से पूछा जा रहा मिनिस्टरों ट्वीट करके पूछा जा रहा उन्होंने मेल्स करके पूछा जा रहा उसका जवाब नहीं मिल पा रहा तो अच्छ कोशिश कर रहे हैं जवाब लभन की मैं के पी सिंह टू द पॉइंट वे थोड़ा स्वागत करता सवाल इसलिए उठ रहा है क्योंकि NRIs लगातार जिहड़ा हैगा पुछ रहे हैं कि भारत सरकार जिहड़ी हैगी है पंजाब सरकार जिहड़ी हैगी है जदों असीं NRIs की गल करते हैं तो पंजाबियां ते गुजराती दो कौम अजिहे ने दो भाईचारे अजिहे ने जिन्हां दा सब तो वड्डी गिणती जिहड़ी हैगी है विदेशां च प्रवास करती है भारत चों जिक्र देखा जाए तो उन्हां दे सवाल जदों सामने आते हैं वो सवाल पुछने बनते हैं जो ही सवाल पुछांगे मैं हाँ गगनदीप चौहान तो सब तो वड्डा सवाल इक्को पुछा जाएगा NRIs लई रेस्क्यू प्लान की वड्डा सवाल इस डिबेट के विच इस चर्चा के विच इक्को पूछा जाएगा इस चर्चा में वड्डा सवाल यह पूछा जाएगा करोना वायरस करके फसे प्रवासी भारतीयों लई सरकारां किन्नियां संजीदा सरकारां किहड़ियां किहड़ियां सूबा सरकारां भी ते साडी केंद्र सरकार भी यह किन्नियां संजीदा हैगियां ते इहनां दा जिहड़ा आपसी तालमेल हैगा बाकी सरकारां नाल उस तालमेल दे विचाले इह किन्नी संजीदगी दिखा रही है इस सवाल ते चर्चा करांगे ते खास मेहमान साडे नाल मौजूद होणगे जिन्हां दा आपदा लंबा तजर्बा है सियासत दे विचाले ते खेड मैदान च भी उहनां दा लंबा तजर्बा है इस करके उन्होंने अज चर्चा के सद्या सी प्रवासी मामलों बारे मंत्री ने ते खेडा ते युवक मामले भी देखते हैं राणा गुरमीत सिंह सोढी बहुत स्वागत है तुहाडा राणा गुरमीत सिंह सोढी बहुत बहुत धन्यवाद केपी जी और चौहान साहब सब तो पहला तो मैं जेडे भी सज्जन मेरे भी प्रभाव बैठे ने अज विसाखी दे दिहाड़े ते मैं सारिआं नूं मुबारकबाद देना और आस करदा कि सच्चे पातशाह आउण वाले समय दे विच दुनिया ते अमन चैन बख्शिश करे खुशहाली बख्शिश करनगे चलो उम्मीद करते हैं राणा सोढी साहब जी अगली विसाखी आऊगी वो खुशियां भरिया लैके आऊगी जो हूँ सानू संकोच करने पै रहे हैं राणा गुरमीत सिंह सोढी सब तो महत्वपूर्ण सवाल यही है कि तुहाडे साथी वजीर गिनती दसते हैं 90,000 प्रवासी भारतीयों की बलवीर सिंह सिद्धू साहब की चिट्ठी पई है साढ़े को उस तो बाद एक होर स्टेटमेंट आती है जिंद 55,000 हो जाते हैं प्रवासी भारती साढ़े को जोड़े इतने है उस तो बाद एक होर स्टेटमेंट आती है जो तुम सुनी हो 96,000 हो जाते हैं असं तुहाडे तो समझना चाहते हैं कि तुहाडे कोल गिनती कितनी हैगी प्रवासी भारतीयों जिहड़े पंजाब विच है कि उस तो बाद अगला सवाल करूंगा देखो जिहड़ी गिनती है ये इस करके जिहड़ा असीं सारे प्रवासी आए सीगे NRI साहिबान आए सीगे असीं उन्हां दी गिनती नूं सही अंकड़े विच लिआउण वास्ते ही उन्हां नूं बेनती कीती सी कि उह अपने आप नूं लोकल थाणियां दे विच उन्हां दा अराइवल रजिस्टर करवाउण क्योंकि देखो बहुत सारे प्रवासी आउंदे ने दो हफ्ते रहिंदे ने जनवरी तो लैके हुण तक बहुत सारे लोग जिहड़े ने उह वापस परत गए ने असीं उन्हां नूं उन्हां दी जिहड़ी आगमन है उन्हां नूं असीं गिन लिया हैगा जिहड़े वापस चले गए ने साडे कोल उन्हां दे आंकड़े पूरे नहीं सी लेकिन मैं नहीं सोचदा कि इस वेले पंजाब दे विच 90,000 प्रवासी बैठे हैगे ने दिस इज़ अ रॉन्ग कैलकुलेशन सो ये सानू जिहड़ी कैलकुलेशन तां ही सही फिगर आएगा जदों सारे जिहड़े साडे सज्जन जो इत्थे इस वेले विराजमान ने पंजाब दे विच ओह रजिस्टर करवा लैण क्योंकि इन्ना वड्डा फिगर मैं सोचता कि हो सकता है कि अराइवल होया हो पिछले तिना महीनों या चार महीने लेकिन बहुत सारे लोग मेरे भी भैन भरा वापस चले गए क्योंकि उन्हों का जनरल जोड़ा दौरा होंगे दो हफ्तों तो लैके चार हफ्तों तक सो इन्ने प्रवासी जिन्हें जो नंबर मैं 90,000 दस रहे हो इस वे पंजाब इन्ने प्रवासी नहीं है सोढी साहब किन्ने क्वारंटाइन किए गए जिन्हों की गिनती तुहाडे कोल है की है एक सवाल यह है दूजा सवाल यह है कि जिहड़ा तुसीं हलफनामा भरना सीगा जिहड़े तुसीं फार्म भराने सीगे उन्हां दी म्याद पुग चुकी है जां हजे भी वह डिटेल दे सकते हैं बिल्कुल डिटेल दे सकते हैं कोई इहदी म्याद नहीं हैगी कि दे शुड बी फीयरलैस फील फीयरलैस अबाउट दिस कि असीं उन्हां नूं कोई उन्हां ने कोई जुर्म नहीं कीता हैगा they are here maybe they are having fear kyunki rumors jaisiyan chaliyan gayiyan kise ne kehta ke thoda passport jabt ho jayega kise ne kehta ke thonu hospital ch bhej ditta jayega so aisi koi gal nahi lekin sankdeyan di tadad de vich quarantine hui hai khas taur te jehde log jehde 15 march to baad jehde arrival hoye ne unna di quarantine jehdi hegi hai oh specific army camp haryana ch और गुड़गांव के कुछ हॉस्पिटल्स के
और जिहड़े कोई लोग पंजाब च आए ने जिथे पता लगता है कि इत्थे इक्का दुक्का जिहड़े जिन्हां दी इनफॉर्मेशन आई उन्हां दी क्वारंटीन पूरी हुई है। सो ऐसी कोई गल नहीं, देयर इज नो यू नो लास्ट लिमिट ऑफ फाइलिंग एनी इनफॉर्मेशन, दे कैन फाइल इनफॉर्मेशन इवन टुनाइट टुमारो मॉर्निंग, दे आर मोस्ट वेलकम। सुड़ साहब जिहड़ा ये अंकड़ा हैगा ये 90,000 नहीं हैगा, तुसीं कह रहे हो ਤੁਸੀਂ ਕਹਿ ਰਹੇ ਹੋ ਕਿ ਹਜੇ ਹੋਰ ਰਿਪੋਰਟਸ ਸੈਲਫ ਜਿਹੜਾ ਡਿਕਲੇਰੇਸ਼ਨ ਹੈ ਉਹ ਵੀ ਆਣੀ ਹੈ। ਸੈਲਫ ਡਿਕਲੇਰੇਸ਼ਨ ਫਾਰਮ ਨੂੰ ਅਨਾਊਂਸ ਕੀਤਿਆਂ ਇੱਕ ਲੰਮਾ ਸਮਾਂ ਹੋ ਚੁੱਕਾ ਹੈ, ਨਾਲ ਹੀ ਹੁਣ ਜਿਹੜਾ ਐਸਟੀਮੇਟ ਹੈ ਗੌਰਮੈਂਟ ਦੇ ਕੋਲ ਕੋਈ ਅਪਰੋਕਸ ਨੰਬਰ ਹੈਗਾ ਕਿ ਇੰਨੇ ਕੁ ਮੌਜੂਦ ਹੋ ਸਕਦੇ ਨੇ, ਕੀ ਅਪਰੋਕਸ ਨੰਬਰ ਉਹ ਤੁਸੀਂ ਦੱਸਣਾ ਚਾਹੋਗੇ? ਮੇਰਾ ਖਿਆਲ ਇਸ ਵੇਲੇ ਕੋਈ ਜੇ ਦੇਖਿਆ ਜਾਏ ਤਾਂ ਨਾਟ ਮੋਰ ਦੈਨ ਅਬਾਊਟ 20,000 ਤੋਂ ਉੱਪਰ, ਕੋਈ 15,000 ਤੋਂ 20,000 ਬੰਦਾ ਹੋ ਸਕਦਾ ਹੈ ਠੀਕ, ਜਿਹੜੇ ਕਿ ਲੰਬੇ ਅਰਸੇ ਵਾਸਤੇ ਇੱਥੇ ਜਿਹੜੇ ਰਹਿ ਗਏ ਨੇ ਜਾਂ ਜਿਹੜੇ ਆਈ ਵੁੱਡ ਸੇ ਸਟੈਂਡਰਡ ਨੇ, ਅਸੀਂ ਜਿਹੜੇ ਸਟੈਂਡਰਡ ਨੇ ਦੇ ਵਾਂਟ ਟੂ ਗੋ ਬੈਕ। ਪਿਛਲੀ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਸੀ ਕਿ ਭਾਰਤ ਸਰਕਾਰ ਦੇ ਨਾਲ ਗੱਲ ਕਰਕੇ ਜਿਹੜੇ ਲੋਕ ਜਾਣਾ ਚਾਹੁੰਦੇ ਨੇ ਉਹਨਾਂ ਦੇ ਜਿਹੜੇ ਏਅਰ ਕੈਰੀਅਰ ਨੇ ਅਰੇਂਜਮੈਂਟ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾਏ। ਸੋ ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਹੈਗੀਆਂ ਨੇ, ਉਮੀਦ ਹੈ ਕਿ ਆਉਣ ਵਾਲੇ 15 ਦਿਨਾਂ ਦੇ ਵਿੱਚ ਕੁਛ ਲੋਕ ਜਿਹੜੇ ਨੇ ਉਹ ਵਾਪਸ ਪਰਤਣਗੇ ਜਾਣਗੇ। ਸੋ ਉਮੀਦ ਹੈ ਕਿ ਉਹਨਾਂ ਨੂੰ ਅਸੀਂ ਬੜੇ ਅੱਛੇ ਢੰਗ ਦੇ ਨਾਲ ਵਿਦ ਫੁੱਲ ਸੇਫਟੀ ਐਂਡ ਪ੍ਰੋਟੈਕਸ਼ਨ ਵੀ ਵਿਲ ਪੁੱਟ ਦੈਮ ਬੈਕ ਟੂ ਦੇਅਰ ਹਾਊਸ। ਮੰਤਰੀ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਸਕਦੇ ਹੋ ਤੁਸੀਂ ਕਿ ਤੁਹਾਡੀ ਜਿਹੜੀ ਮੰਗ ਸੀਗੀ ਕੈਪਟਨ ਅਮਰਿੰਦਰ ਸਿੰਘ ਜੀ ਕੋਲੇ, ਸਾਡੇ ਕੋਲੇ ਤੁਹਾਡੀ ਪ੍ਰੈਸ ਰਿਲੀਜ਼ ਪਈ ਆ 11 ਅਪ੍ਰੈਲ ਨੂੰ ਤੁਸੀਂ ਜਿਹੜੀ ਤੁਸੀਂ ਮੰਤਰੀ ਮੰਡਲ ਦੀ ਬੈਠਕ ਵਿੱਚ ਮੁੱਦਾ ਚੁੱਕਿਆ, ਪ੍ਰਧਾਨ ਮੰਤਰੀ ਸਾਹਿਬ ਕੋਲੇ ਪਹੁੰਚੀ ਹੈ? ਕਿਉਂਕਿ ਅਸੀਂ ਜਿੰਨੀਆਂ ਇੰਟਰਵਿਊਸ ਜਾਂ ਜਿੰਨੇ ਉਹਨਾਂ ਦੇ ਬਿਆਨ ਸੁਣੇ ਆ, ਸਟੇਟਮੈਂਟ ਸੁਣੇ ਆ, ਉਹਦੇ ਵਿੱਚ NRIs ਦਾ ਕੋਈ ਜ਼ਿਕਰ ਨਹੀਂ ਹੋਇਆ ਜਿਹੜੀ ਗੱਲ ਤੁਸੀਂ ਚੁੱਕੀ ਸੀ। ਦੇਖੋ ਉਹਦੇ ਵਿੱਚ ਉਹਨਾਂ ਨੇ ਜਿਹੜੀ ਹੋਮ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ, ਫੋਰਨ ਡਿਪਾਰਟਮੈਂਟ ਨਾਲ ਵੀ ਗੱਲ ਹੋਈ ਹੈ, ਐਂਡ ਆਈ ਹੈਵ ਆਸਕਡ ਮਾਈ ਸੈਕਟਰੀ NRI ਟੂ ਫੋਲੋ ਇਟ ਅਪ ਟੁਮਾਰੋ, ਕਿਉਂਕਿ ਅੱਜ ਛੁੱਟੀ ਸੀਗੀ ਇੱਥੇ ਪੰਜਾਬ ਦੇ ਵਿੱਚ ਵਿਸਾਖੀ ਦੀ। ਸੋ ਇਸ ਕਰਕੇ ਕੱਲ੍ਹ ਉਹ ਦੁਬਾਰਾ ਫਿਰ ਇਸ ਚੀਜ਼ ਨੂੰ ਫੋਲੋ ਅਪ ਕਰਨਗੇ, ਔਰ ਅਸੀਂ ਕੱਲ੍ਹ ਤੋਂ ਬਾਅਦ ਅਸੀਂ ਅੰਕੜੇ ਗਿਣਨੇ ਸ਼ੁਰੂ ਕਰ ਦਿਆਂਗੇ ਕਿ ਸਾਨੂੰ ਕਿੰਨੀਆਂ ਫਲਾਈਟਸ ਚਾਹੀਦੀਆਂ ਹੈ। ਸੋਰੀ ਸਾਹਿਬ ਇੱਕ ਸਵਾਲ ਜ਼ਰੂਰ ਲੈਣਾ, ਸੋਰੀ ਸਾਹਿਬ ਤੁਸੀਂ ਇਹ ਤਾਂ ਮੰਗ ਕਰ ਰਹੇ ਹੋ ਕਿ ਜਿਹੜੇ ਇੱਥੇ NRIs ਹੈਗੇ ਉਹਨਾਂ ਨੂੰ ਬਾਹਰ ਭੇਜਿਆ ਜਾਵੇ, ਇਹ ਕਿਉਂ ਨਹੀਂ ਮੰਗ ਕਰ ਰਹੇ ਜਿਹੜੇ ਉੱਥੇ ਵਿਦੇਸ਼ਾਂ 'ਚ ਫਸੇ ਵਿਦਿਆਰਥੀ ਹੈ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ? ਤੁਹਾਡੀ ਇਹ ਡਿਮਾਂਡ ਹੈ ਕਿ ਮੈਂ ਤਾਂ ਸੁਣੀ ਨਹੀਂ। KPG ਮੈਂ ਇਹ ਨਹੀਂ ਮੰਗ ਕਰ ਰਿਹਾ ਕਿ ਉਹਨਾਂ ਨੂੰ ਭੇਜਿਆ ਜਾਵੇ, ਮੇਰੇ ਕੋਲ NRI ਸਾਹਿਬਾਨ ਦੀਆਂ ਰਿਕੁਐਸਟ ਆ ਰਹੀਆਂ ਵੀ ਉਹਨਾਂ ਦੀਆਂ ਪਰਿਵਾਰ ਉੱਥੇ ਨੇ ਉਹ ਵਾਪਸ ਜਾਣਾ ਚਾਹੁੰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਇਫ ਦੇ ਵਾਂਟ ਟੂ ਸਟੇ ਬੈਕ ਮੋਸਟ ਵੈਲਕਮ, ਹੀ ਉਹਨਾਂ ਦਾ ਘਰ ਹੈ, ਪੰਜਾਬ ਉਹਨਾਂ ਦਾ ਘਰ ਹੈ, ਅਸੀਂ ਉਹਨਾਂ ਨੂੰ ਰੱਖਣ ਨੂੰ ਤਿਆਰ ਹਾਂ, ਵੀ ਆਰ ਨਾਟ ਪੁਸ਼ਿੰਗ ਦੈਮ ਬੈਕ, ਦੇ ਵਾਂਟ ਟੂ ਗੋ ਬੈਕ, ਕਿਉਂਕਿ ਜਿਹੜਾ ਬੰਦਾ 2 ਹਫ਼ਤੇ ਵਾਸਤੇ ਆਇਆ ਉਹ ਆਪਣਾ ਪਰਿਵਾਰ ਨੂੰ ਪਿੱਛੇ ਛੱਡ ਕੇ ਆਇਆ, ਆਪਣੇ ਕੰਮ ਕਾਰ ਛੱਡ ਕੇ ਆਇਆ। ਬੇਸ਼ੱਕ ਸਾਰੀ ਦੁਨੀਆਂ ਦੇ ਵਿੱਚ ਇਸ ਵੇਲੇ ਲੋਕਡਾਊਨ ਚੱਲ ਰਿਹਾ, ਲੇਕਿਨ ਫਿਰ ਵੀ ਘਰਾਂ ਤੋਂ ਬੈਠ ਕੇ ਲੋਕ ਆਪਣਾ ਜੋ ਵੀ ਇਨਫੋਰਮੇਸ਼ਨ ਹੈ ਆਪਣੇ ਕੰਮ ਦੀ ਉਹ ਲੈਂਦੇ ਦਿੰਦੇ ਨੇ, ਪਰ ਇੱਥੇ ਬਹਿ ਕੇ ਉਹ ਕੱਟ ਆਫ ਨੇ। ਸਾਡੇ ਕੋਲ ਕੁਛ ਰਿਪੋਰਟ ਹੈ ਸੋਰੀ ਸਾਹਿਬ ਜਿਹੜੇ ਲੋਕ ਉੱਥੇ ਜਾਣਾ ਨਹੀਂ ਚਾਹ ਰਹੇ ਉਹਨਾਂ ਬਾਰੇ ਤੁਹਾਡੇ ਵੱਲੋਂ ਇੱਥੇ ਮੁਕੰਮਲ ਬੰਦੋਬਸਤ ਹੈ ਵੀ ਤੁਸੀਂ ਇੱਥੇ ਰਹੋ, ਕੋਈ ਦਿੱਕਤ ਨਹੀਂ? ਬਿਲਕੁਲ, ਸਾਨੂੰ ਕੋਈ ਇਤਰਾਜ਼ ਨਹੀਂ, ਦੇ ਕੈਨ ਸ
ਸੁਣੋ ਸਾਹਿਬ, ਇੱਕ ਜਿਹੜਾ ਆਨਲਾਈਨ ਤੁਸੀਂ ਡਿਕਲੇਰੇਸ਼ਨ ਫਾਰਮ ਦੀ ਗੱਲ ਕੀਤੀ ਸੀਗੀ, ਗਵਰਨਮੈਂਟ ਨੇ ਡਿਕਲੇਰੇਸ਼ਨ ਸੈਲਫ ਡਿਕਲੇਰੇਸ਼ਨ ਇੱਕ ਪ੍ਰੋਸੈਸ ਸ਼ੁਰੂ ਕੀਤਾ ਸੀਗਾ, NRIs ਦਾ ਰਿਸਪੌਂਸ ਇਨ ਨੰਬਰਸ ਜੇਕਰ ਗੱਲ ਕੀਤੀ ਜਾਵੇ ਅੱਜ ਦੀ ਤਰੀਕ ਤੱਕ ਕਿੰਨਾ ਕੁ ਰਿਸਪੌਂਸ ਮਿਲਿਆ ਤੁਹਾਨੂੰ, ਉਸ ਤੇ ਰਿਸਪੌਂਸ ਮਿਲਿਆ ਜਾਂ ਨਹੀਂ ਮਿਲਿਆ? ਮਿਲਿਆ ਹੈਗਾ, ਜਿੰਨਾ ਮਿਲਣਾ ਚਾਹੀਦਾ ਉਹਨਾਂ ਨਹੀਂ ਮਿਲਿਆ, ਲੇਕਿਨ ਸਾਨੂੰ ਮਿਲਿਆ ਹੈ ਰਿਸਪੌਂਸ। ਕੋਈ ਨੰਬਰ ਐਗਜ਼ੈਕਟ ਤੁਸੀਂ ਦੱਸ ਪਾਓਗੇ ਉਸ ਬਾਰੇ? ਐਗਜ਼ੈਕਟਲੀ ਇਸ ਵੇਲੇ ਆਈ ਡੋਨਟ ਹੈਵ ਦੀ ਨੰਬਰ, ਬਟ ਬਾਈ ਅਪਰੋਕਸ ਵਿਦ ਇਨ 2-3 ਡੇਜ਼ ਵੀ ਵਿਲ ਗੈਟ ਦੀ ਨੰਬਰਸ, ਕਿਉਂਕਿ ਸੈਂਕੜੇ ਚ ਹਜ਼ਾਰਾਂ ਚ ਬੰਦਿਆਂ ਨੇ ਇਨਫੋਰਮੇਸ਼ਨ ਦਿੱਤੀ ਹੈ, ਲੇਕਿਨ ਜਿਸ ਢੰਗ ਨਾਲ ਚਾਹੀਦੀ ਸੀਗੀ, ਹਾਲੇ ਵੀ ਕੁਛ ਲੋਕ ਜਿਹੜੇ ਨੇ ਉਹ ਆਰਾਮ ਨਾਲ ਬੈਠੇ ਨੇ, ਉਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਔਰ ਦੇ ਆਰ ਥਿੰਕਿੰਗ ਕਿ ਵੀ ਹਾਲੇ ਵੀ ਉਹਨਾਂ ਦੇ ਮਨ ਚ ਫੀਅਰ ਹੈ। ਅਸੀਂ ਉਹ ਫੀਅਰ ਉਹਨਾਂ ਨੂੰ ਬਾਰ ਬਾਰ ਕਹਿ ਰਹੇ ਹਾਂ, ਮੈਂ ਰਿਕੁਐਸਟ ਕੀਤੀ ਹੈ ਕਿ ਦੇਰ ਵਿਲ ਬੀ ਨੋ ਐਕਸ਼ਨ ਅਗੇਂਸਟ ਦੈਮ, ਵੀ ਜਸਟ ਵਾਂਟ ਇਨਫੋਰਮੇਸ਼ਨ, ਨਥਿੰਗ ਐਲਸ।
ਸੋਟੀ ਸਾਹਿਬ, ਇੱਕ ਭਾਰਤੀ ਵਿਦੇਸ਼ ਮੰਤਰਾਲੇ ਦਾ ਬਿਆਨ ਹੈ 9 ਅਪ੍ਰੈਲ ਤੱਕ 20,473 ਵਿਦੇਸ਼ੀ ਵਾਪਸ ਭੇਜੇ ਗਏ ਆ ਭਾਰਤ ਦੇ ਵਿੱਚੋਂ। ਸਾਡੇ ਕੋਲ ਕੋਈ ਡਾਟਾ ਹੈ ਪੰਜਾਬ 'ਚੋਂ ਕਿੰਨੇ ਲੋਕ ਭੇਜੇ ਗਏ ਆ, ਜਾਂ ਉਹਦੇ ਲਈ ਵੀ ਸਾਨੂੰ ਇੰਤਜ਼ਾਰ ਕਰਨਾ ਪਊਗਾ? ਨਹੀਂ, ਇਹਦਾ ਇੰਤਜ਼ਾਰ ਕਰਨਾ ਪਿਆ ਕਿਉਂਕਿ ਸਾਡੇ ਕੋਲ ਇਸ ਵੇਲੇ ਕੋਈ ਡਾਟਾ ਨਹੀਂ ਹੈਗੇ ਗੇ ਕਿ ਕਿੰਨੇ ਬੰਦੇ ਵਾਪਸ ਚਲੇ ਗਏ ਨੇ, ਬਿਕੋਜ਼ ਭਾਰਤ ਸਰਕਾਰ ਕੋਲ ਡਾਟਾ ਹੈ ਕਿਉਂਕਿ ਉਹਨਾਂ ਦਾ ਇਮੀਗ੍ਰੇਸ਼ਨ ਪੁਆਇੰਟ ਹੈ। ਸਾਡੇ ਕੋਲ ਇਹਦਾ ਕੋਈ ਸਿਸਟਮ ਨਹੀਂ ਹੈ ਇਸ ਵੇਲੇ। ਵੀ ਕੈਨ ਓਨਲੀ ਗੈਦਰ ਦੀ ਇਨਫੋਰਮੇਸ਼ਨ ਫਰੋਮ ਦੀ ਇਮੀਗ੍ਰੇਸ਼ਨ। ਸੋਟੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਐਨ ਆਰ ਆਈਜ਼ ਡਰੇ ਹੋਏ ਆ, ਇਹ ਸਵਾਲ ਇਸ ਕਰਕੇ ਤੁਹਾਡੇ ਕੋਲੋਂ ਵੀ ਨਿਕਲ ਕੇ ਆ ਰਿਹਾ ਅਤੇ ਸਾਡੇ ਚੁਗਿਰਦੇ ਵਿੱਚ ਵੀ ਇਹ ਸਵਾਲ ਚੁੱਕਿਆ ਜਾ ਰਿਹਾ, ਕਿਉਂਕਿ ਐਨ ਆਰ ਆਈਜ਼ ਨੂੰ ਇੱਕ ਕਨੈਕਸ਼ਨ ਦੱਸਿਆ ਗਿਆ ਸੀ ਕਰੋਨਾ ਵਾਇਰਸ ਦਾ। ਤੁਸੀਂ ਵੀ ਉਸਦੀ ਨਿਖੇਧੀ ਕੀਤੀ ਹੋਊਗੀ ਸੋਟੀ ਸਾਹਿਬ। ਸਵਾਲ ਇਹ ਹੈਗਾ, ਐਨ ਆਰ ਆਈਜ਼ ਦੇ ਮਨ ਵਿੱਚੋਂ ਇਹ ਡਰ ਕਿਵੇਂ ਕੱਢਿਆ ਜਾਊਗਾ ਜਦੋਂ ਪਠਲਾਵੇ ਦਾ ਜ਼ਿਕਰ ਹੁੰਦਾ ਹੈ, ਉਸ ਤੋਂ ਬਾਅਦ ਐਨ ਆਰ ਆਈਜ਼ ਦੇ ਲਈ ਇੱਕ ਇਹੋ ਜਿਹੀ ਮੁਹਿੰਮ ਸੋਸ਼ਲ ਮੀਡੀਆ 'ਤੇ ਚੱਲਦੀ ਹੈ ਜਿਸਦਾ ਜਵਾਬ ਸਰਕਾਰਾਂ ਕੋਲ ਪੁੱਛਿਆ ਜਾਂਦਾ ਕਿ ਸਾਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਬਿਲਕੁਲ, ਮੈਂ ਅੱਜ ਵੀ ਇਸ ਚੀਜ਼ ਦੀ ਨਿਖੇਧੀ ਕਰਦਾ ਕਿ ਇਹ ਕੋਈ ਐਨ ਆਰ ਆਈ ਇਹ ਬਿਮਾਰੀ ਹਿੰਦੁਸਤਾਨ 'ਚ ਨਹੀਂ ਲੈ ਕੇ ਆਏ ਗਏ। ਇਟ ਇਜ਼ ਏ ਵਰਲਡ ਵਾਈਡ ਵਾਇਰਸ ਜਿਹੜਾ ਹੈਗਾ, ਇਹ ਕਿਸੇ ਕੋਲੋਂ ਵੀ ਹੋ ਸਕਦਾ ਹੈਗਾ। ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਉਹ ਕੋਈ ਸਾਰੇ ਐਨ ਆਰ ਆਈਜ਼ ਦੀ ਕੋਈ ਮੌਤ ਨਹੀਂ ਹੈਗੀ, ਜਿਹੜੇ ਲੋਕਲ ਬੈਠੇ ਨੇ ਉਹਨਾਂ ਦੀ ਵੀ ਮੌਤ ਹੋਈ। ਇਟ ਇਜ਼ ਕਨੈਕਸ਼ਨ ਆਫ ਦੀ ਇਮਿਊਨਿਟੀ ਆਫ ਇੰਡੀਵਿਜੁਅਲ। ਸੋ ਇਸ ਕਰਕੇ ਮੈਂ ਨਹੀਂ ਸੋਚਦਾ ਕਿ ਐਨ ਆਰ ਆਈ ਇਹ ਬਿਮਾਰੀ ਲੈ ਕੇ ਆਏ ਨੇ। ਸਾਰੇ ਐਨ ਆਰ ਆਈ ਜਿਹੜੇ ਦੇਖੋ, ਉੱਥੇ ਕੋਈ ਅਬਾਊਟ 200 ਐਨ ਆਰ ਆਈ ਜਿਹੜੇ ਸੀਗੇ ਮੈਡੀਕਲ ਕੈਂਪ 'ਚ ਸੀਗੇ, ਜਿਹਨਾਂ ਨੂੰ ਮੈਂ ਘਰੇ ਵਾਪਸ ਉੱਥੇ ਪਹੁੰਚਾਇਆ ਇੱਥੋਂ ਬੱਸਿਸ ਟਰਾਂਸਪੋਰਟ ਦੇ ਕੇ ਪੰਜਾਬ ਦੀਆਂ। ਉਹ 200 ਦੇ 200 ਬੰਦੇ 'ਚੋਂ ਕੋਈ ਵੀ ਉਹਦੇ 'ਚ ਕਿਸੇ ਦਾ ਵੀ ਕੋਈ ਨੈਗੇਟਿਵ ਪੋਜ਼ਿਟਿਵ ਨਹੀਂ ਹੋਇਆਗਾ, ਦੇਵਰ ਆਲ ਨੈਗੇਟਿਵ ਰਿਜ਼ਲਟਸ। ਸੋ ਮੈਂ ਉੱਥੋਂ ਪਤਾ ਲੱਗਦਾ ਹੈਗਾ ਕਿ ਜ਼ਰੂਰੀ ਨਹੀਂ ਕਿ ਸਾਰੇ ਐਨ ਆਰ ਆਈ ਜਿਹੜੇ ਨੇ ਉਹ ਦੇ ਆਰ ਯੂ ਨੋ ਕੈਰੀਅਰ ਆਫ ਦਿਸ ਵਾਇਰਸ। ਸਰ, ਜਿਨ੍ਹਾਂ ਨੇ ਮੁਹਿੰਮ ਚਲਾਈ ਉਹਨਾਂ ਤੇ ਕਿਸੇ ਤੇ ਕੋਈ ਕਾਰਵਾਈ ਕੀਤੀ ਗਈ ਹੈ? ਦੇਖੋ, ਇਹ ਰੂਮਰਸ ਹੁੰਦੀਆਂ ਨੇ। ਆਈ ਥਿੰਕ ਐਨ ਆਰ ਆਈ ਸ਼ੁਡ ਅੰਡਰਸਟੈਂਡ ਕਿ ਜੋ ਇਹੋ ਜਿਹੇ ਵੇਲੇ ਜਦੋਂ ਕਿ ਕੋਈ ਕਠਿਨ ਸਮਾਂ ਹੁੰਦਾ ਹੈ ਉਦੋਂ ਤਰ੍ਹਾਂ ਤਰ੍ਹਾਂ ਦੀਆਂ ਰੂਮਰਸ ਨਿਕਲਦੀਆਂ ਨੇ, ਚਾਹੇ ਉਹ ਲੜਾਈ ਲੱਗੀ ਹੋਵੇ, ਚਾਹੇ ਉਹ ਕੋਈ ਵਾਇਰਸ ਹੋਵੇ, ਕੋਈ ਐਪੀਡੈਮਿਕ ਹੋਵੇ, ਕੋਈ ਜੋ ਵੀ ਕੋਈ ਹਾਲਾਤ ਪੈਦਾ ਹੁੰਦੇ ਨੇ ਜਦੋਂ ਇਸ ਤਰ੍ਹਾਂ ਦੇ, ਉਦੋਂ ਅਲੱਗ ਅਲੱਗ ਰੂਮਰਸ ਨਿਕਲਦੀਆਂ। ਸੋ ਉਹਨਾਂ ਨੂੰ ਰੂਮਰਸ ਤੋਂ ਦੂਰ ਰਹਿ ਕੇ ਗਵਰਨਮੈਂਟ ਦੀ ਗੱਲ ਸੁਣਨੀ ਚਾਹੀਦੀ ਹੈ, ਸਾਡੀ ਗੱਲ ਸੁਣਨੀ ਚਾਹੀਦੀ ਹੈ। ਐਂਡ ਦਿਸ ਇਜ਼ ਆਵਰ ਰਿਸਪੋਂਸੀਬਿਲਟੀ ਟੂ ਪ੍ਰੋਟੈਕਟ ਦੇਮ ਵੈਨ ਦੇ ਆਰ ਇਨ ਦੇਅਰ ਓਨ ਟੈਰੀਟਰੀ, ਪਰਟੀਕੁਲਰ ਇਨ ਪੰਜਾਬ। ਸੋਟੀ ਸਾਹਿਬ, ਮੈਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ। ਇੱਕ ਸ਼ੇਅਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਵਾਇਰਲ ਹੋਇਆ ਸੋਸ਼ਲ ਮੀਡੀਆ 'ਤੇ ਕਿ ਮੁੱਦਾ ਤੋਂ ਪਾਸਪੋਰਟ ਕਾ ਥਾ ਉਹ ਦਰ ਬਦਰ ਰਾਸ਼ਨ ਕਾਰਡ ਹੋ ਗਿਆ। ਸਰ, ਇਸ 'ਤੇ ਕੁਛ ਕਹਿਣਾ ਚਾਹੋਗੇ ਤੁਸੀਂ? ਇਹੋ ਜਿਹੀ ਮੁਹਿੰਮ ਕਿਉਂ ਚੱਲ ਰਹੀ ਹੈ? ਐਸੀ ਕੋਈ ਗੱਲ ਨਹੀਂ ਹੈਗੀ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਦਿਸ ਇਜ਼ ਨੋਟ ਦੀ ਇਸ਼ੂ ਐਟ ਆਲ। ਕੋਈ ਪਾਸਪੋਰਟ ਦੀ ਕੋਈ ਐਸੀ ਗੱਲ ਨਹੀਂ ਹੈਗੀ ਕਿ ਵੀ ਆਰ ਆਲਵੇਜ਼ ਦੀ ਸਟੇਟ ਆਫ ਪੰਜਾਬ ਹੈਜ਼ ਆਲਵੇਜ਼ ਵੈਲਕਮ ਅਵਰ ਬ੍ਰਦਰਸ ਐਂਡ ਸਿਸਟਰਸ ਹੂ ਆਰ ਸਿਟਿੰਗ ਅਬਰੋਡ। We are proud of them. They have worked very hard. They are part of our economy and they will be always. So ਇਸ ਕੋਈ ਗੱਲ ਨਹੀਂ ਹੈ। ਠੀਕ ਹੈ ਸਰ, ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ। ਮੁੱਦੇ ਬਹੁਤ ਸਾਰੇ ਹੈਗੇ ਐਨ ਆਰ ਆਈ ਨਾਲ ਜੁੜੇ ਹੋਏ, ਕਿਉਂਕਿ ਇਹਨਾਂ ਸਵਾਲਾਂ ਨੂੰ ਨਹੀਂ ਪੁੱਛਿਆ ਗਿਆ ਜਿਹੜੇ ਸਵਾਲ ਅੱਜ ਸਰਕਾਰ ਤੋਂ ਜਵਾਬ ਲੈਣਾ ਬੰਦ ਹੈ। ਪਰ ਸਵਾਲ ਇਹ ਵੀ ਹੈਗਾ ਕਿ ਕੁਝ ਭੰਬਲ ਭੁੱਸੇ ਹੈਗੇ ਆ, ਉਹਨਾਂ ਭੰਬਲ ਭੁੱਸਿਆਂ ਨੂੰ ਦੂਰ ਕਰਨਾ ਵੀ ਬੰਦ ਹੈ। ਅਮੈਰੀਕਾ, ਕੈਨੇਡਾ, ਜਿੱਥੇ ਵੀ ਲੋਕ ਸੁਣਦੇ ਹੋਣੇ ਪ੍ਰੋਗਰਾਮ, ਉਹ ਪੰਜਾਬੀ ਖਾਸ ਕਰਕੇ ਜਿਹੜੇ ਇੱਥੋਂ ਗਏ ਆ, ਉਹਨਾਂ ਵਾਸਤੇ ਇਹ ਬੇਹੱਦ ਸੂਚਨਾ ਭਰਿਆ ਪ੍ਰੋਗਰਾਮ ਹੋਊਗਾ ਅਤੇ ਉਹਨਾਂ ਦੇ ਵਿਚਾਲੇ ਇਹ ਸਵਾਲ ਪੁੱਛਣਾ ਲਾਜ਼ਮੀ ਹੋਵੇਗਾ ਕਿ ਜਿਹੜੀ ਰੈਸਕਿਊ ਫਲਾਈਟ ਸ਼ੁਰੂ ਕੀਤੀਆਂ ਗਈਆਂ, ਰੈਸਕਿਊ ਉਡਾਣਾਂ ਸ਼ੁਰੂ ਕੀਤੀਆਂ ਗਈਆਂ, ਉਹਨਾਂ ਵਿਚਾਲੇ ਭੰਬਲ ਭੁੱਸਾ ਕਿਉਂ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ। ਸਵਾਲ ਇੱਕੋ ਪੁੱਛ ਰਹੇ ਹਾਂ ਕਿ ਕਰੋਨਾ ਵਾਇਰਸ ਕਰਕੇ ਫਸੇ ਹੋਏ ਜਿਹੜੇ ਪ੍ਰਵਾਸੀ ਭਾਰਤੀਆਂ ਦੇ ਲਈ ਸਰਕਾਰਾਂ ਕਿੰਨੀਆਂ ਸੰਜੀਦਾ ਨੇ? ਬੇਸ਼ੱਕ ਉਹ ਕੇਂਦਰ ਸਰਕਾਰ ਹੈਗੀ ਹੈ, ਪੰਜਾਬ ਸਰਕਾਰ ਹੈਗੀ ਹੈ, ਦੋਵਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਦੋਵਾਂ ਦਾ ਨਜ਼ਰੀਆ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਸਰਕਾਰ ਦੇ ਐਨ ਆਰ ਆਈ ਮਾਮਲਿਆਂ ਬਾਰੇ ਮੰਤਰੀ ਸੋਢੀ ਸਾਹਿਬ ਸਾਡੇ ਨਾਲ ਲਗਾਤਾਰ ਮੌਜੂਦ ਨੇ। ਸੋਢੀ ਸਾਹਿਬ, ਪਹਿਲੇ ਹਿੱਸੇ 'ਚ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰ ਰਹੇ ਸੀ ਰਿਊਮਰਸ ਦੀ, ਗੱਲ ਹੋਈ ਸੀਗੀ, ਤੁਸੀਂ ਕਿਹਾ ਕਿ ਰਿਊਮਰਸ 'ਤੇ ਜਿਹੜਾ ਹੈਗਾ ਕੋਈ ਯਕੀਨ ਨਾ ਕਰੇ, ਅਸੀਂ ਜੋ ਕੁਝ ਕਹਿ ਰਹੇ ਹਾਂ, ਸਰਕਾਰਾਂ ਜੋ ਕੁਝ ਕਹਿ ਰਹੀਆਂ ਨੇ, ਲੋਕ ਉਸ ਨੂੰ ਸੁਣਨ। ਸਵਾਲ ਇੱਕ ਇਹ ਹੈਗਾ ਕਿ ਜਦੋਂ ਸਰਕਾਰਾਂ ਇੰਨੀ ਕੋਸ਼ਿਸ਼ ਕਰ ਰਹੀਆਂ ਨੇ, ਸਾਰੇ ਪਲੈਟਫਾਰਮਸ ਤਿਆਰ ਕਰ ਰਹੀਆਂ ਨੇ, ਸਟੇਟਮੈਂਟਸ ਦੇ ਰਹੀਆਂ ਨੇ, ਔਰ ਇਹ ਸਭ ਦੇ ਵਿਚਾਲੇ ਕੋਈ ਸ਼ਰਾਰਤ ਕਰਦਾ ਹੈ ਰਿਊਮਰ ਫੈਲਾਉਣ ਦੀ, ਔਰ ਰਿਊਮਰ ਵੀ ਜਿਹੜਾ ਹੈਗਾ ਇੱਕ ਖਾਸ ਹਿੱਸੇ ਨੂੰ ਟਾਰਗੇਟ ਕਰਕੇ, ਕੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇਗੀ? ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਜੇ ਕੋਈ ਇਸ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਗੱਲ ਕਰਦਾ ਹੈ ਤੇ ਅਸੀਂ ਸਾਈਬਰ ਕ੍ਰਾਈਮ ਦੇ ਥੱਲੇ ਆਲਰੇਡੀ ਆਈ ਹੈਵ ਟੋਲਡ ਮਾਈ ਡੀਜੀਪੀ ਐਨ ਆਰ ਆਈ ਅਫੇਅਰਸ ਕਿ ਤੁਸੀਂ ਇਮੀਡੀਏਟ ਐਕਸ਼ਨ ਲਓ, ਔਰ ਅਸੀਂ ਐਕਸ਼ਨ ਲਵਾਂਗੇ ਕਿਉਂਕਿ ਇਸ ਵੇਲੇ ਮੈਂ ਨਹੀਂ ਚਾਹੁੰਦਾ
कि साढ़े जिहड़े एन आर आई प्रवासी भारती ने वो पैनिकी होण या पैनिक आके कोई ऐसा गलत कदम उठा लैन या कोई उन्होंने नुकसान होवे सो आई डोंट वांट दैट एंड आई रिक्वेस्ट देम नॉट टू गेट पैनिकी एट ऑल दिस इज अ टाइम ऑफ पेशेंस एंड दे शुड कोऑपरेट विद अस एंड वी आर रेडी टू कोऑपरेट विद देम ऐसी कोई गल नहीं है ठीक ठीक है सर तुम कह रहे हो कि पैनिक नहीं होना चाहिए पेशेंस रखनी चाहिए है पेशेंस रखी जा सकती है पर कुछ सुजैशन सर जड़िया सरकारों तक पहुंचनिया लाजमी होंदिया ने जे तुम आज दो तो मैं सुजैशन साझिया कर सकता बिल्कुल मोस्ट वेलकम केपी जी आई वुड लव टू हियर सम सजेशंस सॉरी साहब एक ता ਤੁਸੀਂ ਆਪਣੀ ਜਿਹੜੀ ਵੈਬਸਾਈਟ ਹੈ ਕੀ ਐਨਆਰਆਈ ਅਫੇਅਰਸ ਬਾਰੇ ਉਹਨੂੰ ਤੁਸੀਂ ਕਿਰਪਾ ਕਰਕੇ ਅਪਡੇਟ ਕਰੋ ਜਿੰਦੇ ਤੇ ਵਧੇਰੇ ਜਾਣਕਾਰੀ ਹੈ ਜਿਹੜੀ ਪ੍ਰਵਾਸੀਆਂ ਲਈ ਪਹੁੰਚਦੀ ਹੋ ਜਾਵੇ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਉਹ ਵਾਰ-ਵਾਰ ਡਿਮਾਂਡ ਕਰ ਰਿਹਾ ਵੱਖ-ਵੱਖ ਪੇजेस ਬਣ ਗਏ ਆ ਕੁਝ ਥੋੜੇ ਦਿਨਾਂ ਵਿੱਚ ਹੀ ਜਿਨ੍ਹਾਂ ਵਿੱਚ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਬਾਰੇ ਦੱਸਿਆ ਤੇ ਜੇ ਤੁਹਾਡੀ ਇੱਕ ਟੀਮ ਹੈ ਜਿਹੜੀ ਸੋਸ਼ਲ ਮੀਡੀਆ ਹੈਂਡਲ ਕਰਦੀ ਹੈ ਜੇ ਉਹ ਟੀਮ ਰਿਸਰਚ ਕਰਕੇ ਉਹਨਾਂ ਚੀਜ਼ਾਂ ਬਾਰੇ ਪਤਾ ਲਗਾਵੇ ਕਿ ਕਿੱਥੇ-ਕਿੱਥੇ ਮੁਸ਼ਕਲ ਹੈਗੀ ਹੈ ਤੁਸੀਂ ਉਸ ਤੋਂ ਬਾਅਦ ਇੰਡੀਅਨ ਐਂਬੈਸੀਸ ਨਾਲ ਜਿਹੜੇ ਸਾਡੇ ਸਫੀਰ ਹੈਗੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕਰ ਸਕੋ ਕਿਉਂਕਿ ਕਈਆਂ ਕੋਲੇ ਖਾਣ ਲਈ ਰੋਟੀ ਨਹੀਂ ਹੈਗੀ ਕਈਆਂ ਕੋਲੇ ਪਹਿਨਣ ਲਈ ਕੱਪੜੇ ਨਹੀਂ ਹੈਗੇ ਤੇ ਕਈਆਂ ਕੋਲੇ ਡਾਲਰ ਪਾਉਂਡ ਮੁੱਕ ਚੁੱਕੇ ਆ ਤੁਹਾਨੂੰ ਪਤਾ ਇਸ ਵੇਲੇ ਜਦੋਂ ਆਪਦੇ ਘਰਦਿਆਂ ਤੋਂ ਇੱਥੋਂ ਇੰਡੀਆ ਤੋਂ ਪੈਸੇ ਮੰਗਾ ਰਹੇ ਆ ਤਾਂ ਤੁਹਾਨੂੰ ਪਤਾ ਇਸ ਵਕਤ ਸਾਡੇ ਰੁਪਏ ਦਾ ਹਾਲ ਕੀ ਹੈ ਤੇ ਡਾਲਰ ਪਾਉਂਡ ਦਾ ਕੀ ਹਾਲ ਹੈਗਾ ਸੋਡੀ ਸਾਹਿਬ ਇਸ ਤਰ੍ਹਾਂ ਕੇਪੀ ਜੀ ਕਿ ਜਿੱਥੋਂ ਤਾਈਂ ਤੁਸੀਂ ਵੈਬਸਾਈਟ ਦੀ ਗੱਲ ਕੀਤੀ ਹੈ ਵੀ ਹੈਵ ਅਪਗ੍ਰੇਡਡ ਐਂਡ ਵੀ ਵਿਲ ਫਰਦਰ ਡੂ ਵਾਟਐਵਰ ਦੀ ਬੈਸਟ ਵੀ ਕੈਨ ਡੂ ਇਮੀਡੀਏਟਲੀ ਜੀ ਸੈਕੰਡਲੀ ਜਿਹੜੇ ਲੋਕ ਤੁਸੀਂ ਕਹਿ ਰਹੇ ਹੋ ਕਿ ਰੋਟੀ ਤੋਂ ਮੁਹਤਾਜ ਨੇ ਜਾਂ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ ਵੀ ਵਿਲ ਕਮ ਟੂ ਨੋ ਆਲ ਦੀਸ ਫੈਕਟਸ ਐਂਡ ਫਿਗਰਸ ਇਨ ਕਮਿੰਗ 48 ਆਵਰਸ ਅਸੀਂ ਜਿਹੜੇ ਸਾਡੇ ਕੋਆਰਡੀਨੇਟਰਸ ਲਗਾਏ ਹੋਏ ਨੇ ਅਸੀਂ ਉਹਨਾਂ ਨੂੰ ਦੁਬਾਰਾ ਐਮਰਜੈਂਟ ਮੈਸੇਜ ਭੇਜਾਂਗੇ ਕਿ ਸਾਨੂੰ ਇਨਫੋਰਮੇਸ਼ਨ ਦੇਣ ਵੀ ਵਿਲ ਆਲਸੋ ਟਾਕ ਟੂ ਦੀ ਐਂਬੈਸੀਜ਼ ਵੇਰੀਅਸ ਕੰਟਰੀਜ਼ ਐਂਬੈਸੀਜ਼ ਕਿ ਜਿੱਥੇ ਇਸ ਤਰ੍ਹਾਂ ਦੀ ਕੋਈ ਇਸ਼ੂ ਹੈਗੇ ਨੇ ਸੋ ਦੈਟ ਵੀ ਕੈਨ ਕੰਕਲੂਡ ਦੈਟ ਐਂਡ ਦੈਨ ਟੇਕ ਅਪ ਦੋਜ਼ ਕੇਸਿਸ ਵਿਦ ਦੀ ਗਵਰਨਮੈਂਟ ਆਫ ਇੰਡੀਆ ਔਰ ਯੂਨੀਅਨ ਗਵਰਨਮੈਂਟ ਦੇ ਨਾਲ ਸੋ ਮੁੱਖ ਮੰਤਰੀ ਜੀ ਨੂੰ ਇਹ ਟਾਈਮ ਟੂ ਟਾਈਮ ਇਹ ਸਾਰੀ ਇਨਫੋਰਮੇਸ਼ਨ ਪਹੁੰਚ ਰਹੀ ਹੈ ਔਰ ਅਸੀਂ ਇਹਨੂੰ ਜਿੱਥੇ ਵੀ ਲੋੜੀਂਦੀ ਕਾਰਵਾਈ ਕਰਨ ਦੀ ਲੋੜ ਹੋਵੇਗੀ ਅਸੀਂ ਸੋਡੀ ਸਾਹਿਬ ਜੇ ਐਨਆਰਆਈਸ ਨੇ ਤੁਹਾਡੇ ਤੱਕ ਅਪਰੋਚ ਕਰਨਾ ਹੋਵੇ ਉਹਨਾਂ ਲਈ ਜ਼ਰੀਆ ਕੀ ਹੈ ਸਰ ਟਵਿੱਟਰ ਨੂੰ ਛੱਡ ਕੇ ਮੈਂ ਉਹਨਾਂ ਦੇ ਕੋਲ ਨੰਬਰਸ ਹੈ ਨੇ ਕੋਆਰਡੀਨੇਟਰਸ ਦੇ ਨੰਬਰ ਹੈਗੇ ਨੇ ਕੋਈ ਇਹਨਾ ਐਨਆਰਆਈ ਮੈਂ ਨਹੀਂ ਸੋਚ ਰਿਹਾਗਾ ਕਿ ਉਹ ਹਨੇਰੇ 'ਚ ਹੈ ਕਿ ਜਿੱਥੇ ਉਹਨੂੰ ਇਹ ਨਾ ਪਤਾ ਲੱਗੇ ਕਿ ਉਹਨਾਂ ਨੇ ਐਨਆਰਆਈ ਡਿਪਾਰਟਮੈਂਟ ਨੂੰ ਕਿਸ ਤਰ੍ਹਾਂ ਕੰਟੈਕਟ ਕਰਨਾ ਆਈ ਹੈਡ ਆਲਸੋ ਫਲੈਸ਼ਡ ਮਾਈ ਕੰਟੈਕਟ ਨੰਬਰਸ ਈਮੇਲਸ ਐਂਡ ਐਵਰੀਥਿੰਗ ਸੋ ਅਸੀਂ ਉਹਨਾਂ ਨੂੰ ਮੋਸਟ ਵੈਲਕਮ ਦੇ ਕੈਨ ਅਪਰੋਚ ਅਸ ਸਾਨੂੰ ਉਹ ਜੋ ਇਨਫੋਰਮੇਸ਼ਨ ਆਏਗੀ ਕਿ ਉਹ ਕਿਸੇ ਤਕਲੀਫ 'ਚ ਨੇ ਵੀ ਵਿਲ ਪੁੱਟ ਦੋਜ਼ ਐਂਬੈਸੀਜ਼ ਇਨ ਦੋਜ਼ ਕੰਟਰੀਜ਼ ਐਂਡ ਵਿਲ ਆਸਕ ਦੈਮ ਟੂ ਪੁੱਟ ਦੇਅਰ ਸੌਕਸ ਐਂਡ ਗੋ ਐਂਡ ਹੈਲਪ ਦੈਮ ਦ ਨੀਡੀ ਵਨਸ ਵਿਚ ਆਰ ਨੀਡ ਆਫ ਦੀ ਆਰ ਸੋਡੀ ਸਾਹਿਬ ਇਹ ਸਵਾਲ ਇਸ ਕਰਕੇ ਸੀਗਾ ਕਿਉਂਕਿ ਜਿਹੜੀਆਂ ਇੱਥੇ ਫਲਾਈਟਸ ਵੀ ਜਾ ਰਹੀਆਂ ਕੁਛ ਇਨਫੋਰਮੇਸ਼ਨ ਜਿਹੜੀ ਸਾਡੇ ਕੋਲ ਹੈਗੀ ਹੈ ਅਸੀਂ ਫਲੈਸ਼ ਵੀ ਕਰ ਰਹੇ ਹੋ ਤੁਸੀਂ ਗੱਲਬਾਤ ਕਰਦੇ ਜਾ ਰਹੇ ਹੋ ਅਤੇ ਉਹ ਫਲੈਸ਼ ਇੱਥੇ ਚੱਲ ਰਹੀ ਹੈ ਸਵਾਲ ਇਹ ਹੈਗਾ ਸੋਡੀ ਸਾਹਿਬ ਉਹਨਾਂ ਨੂੰ ਫਲਾਈਟਸ ਬਾਰੇ ਨਹੀਂ ਪਤਾ ਚੱਲ ਰਿਹਾ ਹੈਗਾ ਕਿੱਥੇ ਕਿੱਥੇ ਇਨਫੋਰਮੇਸ਼ਨ ਪਹੁੰਚ ਰਹੀ ਹੈ ਕਿਵੇਂ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਹੈ ਕਿ ਕਿੰਨੀ ਉਹਨਾਂ ਦੀ ਜਿਹੜੀ ਹੈ ਟਿਕਟ ਲੱਗੇਗੀ ਜਾਂ ਕਿਵੇਂ ਉਹਨਾਂ ਨੇ ਪਹੁੰਚਣਾ ਕਿਹੜੇ ਪਰੂਫ ਉਹਨਾਂ ਦੇ ਨਾਲ ਚਾਹੀਦੇ ਹੈਗੇ ਬਹੁਤ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹਨਾਂ ਨੂੰ ਚਾਹੀਦੀ ਹੈ ਕਿਉਂਕਿ ਕਈਆਂ ਦੇ ਵੀਜ਼ੇ ਦੀ ਮਿਆਦ ਹੈ ਪੁੱਗ ਚੁੱਕੀ ਹੈ ਹਾਲਾਂਕਿ ਵੀਜ਼ੇ ਦੀ ਮਿਆਦ ਬਾਰੇ ਭਾਰਤ ਸਰਕਾਰ ਦਾ ਇਹ ਆ ਚੁੱਕਿਆ ਫੈਸਲਾ ਕਿ ਅਸੀਂ ਵੀਜ਼ੇ ਦੀ ਮਿਆਦ ਆ ਵਧਾ ਦਿੱਤੀ ਹੈ ਦੇਖੋ ਕੇਪੀ ਜੀ ਦੇਰ ਆਰ ਸਰਟਨ ਇਸ਼ੂਜ਼ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਯੂਨੀਅਨ ਗਵਰਨਮੈਂਟ ਨੇ ਉਹਦੇ ਤੇ ਐਕਟ ਕਰਨਾ ਫੋਰ ਐਗਜ਼ਾਮਪਲ ਆਰਗੇਨਾਈਜ਼ਿੰਗ ਆਫ ਫਲਾਈਟਸ ਵੀ ਵਿਲ ਪੁੱਟ ਦੈਮ ਅ ਰਿਕੁਐਸਟ ਵੀ ਕੈਨ ਆਸਕ ਦੈਮ ਕਿ ਦਿਸ ਇਜ਼ ਅ ਨੀਡ ਆਫ ਦੀ ਆਰ ਬਟ 에ਅਰ ਕੈਰੀਅਰਸ ਜਿਹੜੇ ਹੈਗੇ ਨੇ ਦੇ ਆਰ ਇਨ ਦੀ ਪ੍ਰਿਵਿਲੇਜ ਐਂਡ ਦੇ ਆਰ ਅੰਡਰ ਦੀ ਕੰਟਰੋਲ ਆਫ ਦੀ ਯੂਨੀਅਨ ਗਵਰਨਮੈਂਟ ਸੋ ਅਕੋਰਡਿੰਗਲੀ ਜੋ ਡਿਮਾਂਡ ਹੋਏਗੀ ਕਿ ਕਿੰਨੇ ਐਨਆਰਆਈਜ਼ ਨੇ ਪੰਜਾਬ ਅੰਮ੍ਰਿਤਸਰ ਤੋਂ ਕਿੰਨੀਆਂ ਫਲਾਈਟਸ ਚਾਹੀਦੀਆਂ ਨੇ ਦਿੱਲੀ ਤੋਂ ਕਿੰਨੀਆਂ ਚਾਹੀਦੀਆਂ ਨੇ ਇਹਨਾਂ ਦੀ ਜਿਹੜੀ ਨੰਬਰਿੰਗ ਹੈਗੀ ਹੈ ਇਨ ਟਾਈਮਸ ਟੂ ਕਮ ਰਜਿਸਟ੍ਰੇਸ਼ਨ ਆਨਲਾਈਨ ਇਸੇ ਕਰਕੇ ਕਰ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਨੂੰ ਪਤਾ ਚੱਲ ਜਾਏ ਕਿ ਹਾਉ ਮੈਨੀ ਏਅਰਕ੍ਰਾਫਟਸ ਆਰ ਰਿਕੁਆਇਰਡ ਟੂ ਟੇਕ ਦੈਮ ਬੈਕ ਸੋ ਤੁਸੀਂ ਵਾਪਸੀ ਦੀ ਵੀ ਗੱਲ ਕੀਤੀ ਸੀ ਕਿ ਅਸੀਂ ਉਹਨਾਂ ਨੂੰ ਵਾਪਸ ਪੁਸ਼ ਕਰ ਰਹੇ ਹਾਂ ਵੀ ਆਰ ਨਾਟ ਪੁਸ਼ਿੰਗ ਦੈਮ ਅਸੀਂ ਉਹਨਾਂ ਨੂੰ ਸਹਾਇਤਾ ਕਰ ਰਹੇ ਹਾਂ ਫੈਸਿਲੀਟੇਟ ਕਰ ਰਹੇ ਹਾਂ ਕਿ ਜਿਹੜੇ ਵਾਪਸ ਜਾਣਾ ਚਾਹੁੰਦੇ ਨੇ ਦੇ ਕੈਨ ਗੋ ਬੈਕ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋ ਗਏ ਨੇ ਦੀ ਵੀਜ਼ਾ ਵੁੱਡ ਬੀ ਐਕਸਟੈਂਡਡ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਸਭ ਸਹੂਲਤਾਂ ਉਹਨਾਂ ਨੂੰ ਮਿਲਣਗੀਆਂ ਕੋਈ ਐਸੀ ਗੱਲ ਨਹੀਂ ਗਵਰਨਮੈਂਟ ਆਫ ਇੰਡੀਆ ਇਜ਼ ਕੁਆਇਟ ਕੰਸਰਨਡ ਅਬਾਊਟ ਇਟ
ਸੁਣੋ ਸਾਹਿਬ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ ਕੋਆਰਡੀਨੇਸ਼ਨ ਹੈਗਾ ਇਸ ਵੇਲੇ ਐਨ ਆਰ ਆਈਜ਼ ਨੂੰ ਪਾਰਟੀਕੂਲਰਲੀ ਲੈ ਕੇ, ਸਟੇਟ ਗਵਰਨਮੈਂਟ ਨੂੰ ਉਸਦਾ ਰਿਸਪੋਂਸ ਜਿਹੜਾ ਹੈਗਾ ਉਹ ਕਿਸ ਤਰੀਕੇ ਦਾ ਮਿਲ ਰਿਹਾ? ਕਿ ਉਹ ਪੰਜਾਬ ਦੇ ਨਾਲ ਵੀ ਸੇਮ ਹੀ ਰਿਸਪੋਂਸ ਹੈਗਾ ਜਿੱਦਾਂ ਦਾ ਬਾਕੀ ਸਟੇਟਸ ਦੇ ਨਾਲ ਹੈ, ਜਾਂ ਪੰਜਾਬ ਨੂੰ ਕਿਤੇ ਇਹ ਲੱਗ ਰਿਹਾ ਕਿ ਸਾਨੂੰ ਥੋੜ੍ਹਾ ਜਿਹਾ ਹੋਰ ਇਹਦੇ ਵਿੱਚ ਫੈਸਲਾ ਚਾਹੀਦਾ? ਨਹੀਂ, ਪੂਰਾ ਸਾਨੂੰ ਸਹਿਯੋਗ ਹੈ, ਚੀਫ ਸੈਕਟਰੀ, ਐਨ ਆਰ ਆਈ ਸੈਕਟਰੀ ਐਂਡ ਸਾਡੇ ਮੁੱਖ ਮੰਤਰੀ ਜੀ, ਦੇ ਆਰ ਕੰਸਟੈਂਟਲੀ ਇਨ ਟੱਚ ਵਿਦ ਗਵਰਨਮੈਂਟ, ਯੂਨੀਅਨ ਗਵਰਨਮੈਂਟ, ਔਰ ਸਾਨੂੰ ਪੂਰਾ ਰਿਸਪੋਂਸ ਮਿਲ ਰਿਹਾ, ਕੋਈ ਐਸੀ ਗੱਲ ਨਹੀਂ। ਸੋਢੀ ਸਾਹਿਬ, ਤੁਸੀਂ ਇੱਕ ਕਿਹਾ ਸੀਗਾ ਵੀ ਸਾਡੇ ਵੱਲੋਂ ਵੈਲਕਮ ਹੈ ਜੇ ਕੋਈ ਇੱਧਰ ਆਉਣਾ ਚਾਹੁੰਦਾ, ਪਰ ਸੁਪਰੀਮ ਕੋਰਟ ਦਾ ਜੋ ਕਮੈਂਟ ਆਇਆ, ਸੁਪਰੀਮ ਕੋਰਟ ਦਾ ਕਮੈਂਟ, ਤੁਹਾਨੂੰ ਤੁਸੀਂ ਉਸ ਬਾਰੇ ਜਾਣੂ ਵੀ ਹੋਵੋਗੇ, ਕੁਝ ਦੇਰ ਪਹਿਲਾਂ ਹੀ ਉਹ ਕਮੈਂਟ ਆਇਆ, ਉਹ ਕਹਿੰਦੇ ਵੀ ਜਿੱਥੇ ਵੀ ਜੋ ਹੈਗਾ ਉੱਥੇ ਰਹੇ, ਅਤੇ 7 ਪਟੀਸ਼ਨਾਂ 'ਤੇ ਸੁਣਵਾਈ ਹੋਈ ਹੈ ਅਤੇ ਅਗਲੀ ਸੁਣਵਾਈ 4 ਹਫ਼ਤਿਆਂ ਲਈ ਟਾਲ ਦਿੱਤੀ ਗਈ। ਦੇਖੋ, ਆਈ ਡੋਂਟ ਨੋ ਦੀ ਐਗਜ਼ੈਕਟ ਆਰਡਰ ਆਫ ਦੀ ਸੁਪਰੀਮ ਕੋਰਟ, ਬਟ ਮੇ ਬੀ ਦਿਸ ਆਰਡਰ ਇਜ਼ ਇਨ ਦੀ ਯੂ ਨੋ ਵੇਕ ਆਫ ਬਿਕੋਜ਼ ਆਫ ਦੀ ਜੋ ਲੌਕਡਾਊਨ ਹੈ, ਕਿਉਂਕਿ ਫਲਾਈਟਸ ਨਹੀਂ ਚੱਲ ਰਹੀਆਂ ਗਈਆਂ, ਤਾਂ ਸੁਪਰੀਮ ਕੋਰਟ ਨੇ ਹੋ ਸਕਦਾ ਹੈ ਟਾਈਮ ਵੀ ਇਹ ਕਿਹਾ ਹੋਵੇ ਕਿ ਜੋ ਜਿੱਥੇ ਬੈਠਾ ਇਸ ਵੇਲੇ ਬੈਠਾ ਰਹੇ, ਬਟ ਅਸੀਂ ਇਹਦਾ ਲੀਗਲ ਵਿਊ ਲੈ ਲਾਂਗੇ। ਅਸੀਂ ਆਪਣੇ ਲੀਗਲ ਡਿਪਾਰਟਮੈਂਟ ਨੂੰ, ਐਡਵੋਕੇਟ ਜਨਰਲ ਸਾਹਿਬ ਹੈਗੇ ਨੇ ਉਹਨਾਂ ਦਾ, ਕਿ ਵੀ ਵਿਲ ਆਸਕ ਦੈਮ ਕਿ ਵਟ ਇਜ਼ ਦੀ ਐਗਜ਼ੈਕਟ ਮੀਨਿੰਗ ਐਂਡ ਵਰਜ਼ਨ ਆਫ ਦੀ ਆਰਡਰ। ਠੀਕ ਹੈ ਸੋਢੀ ਸਾਹਿਬ, ਮੈਂ ਇਸ ਕਰਕੇ ਸਵਾਲ ਕੀਤਾ ਸੀ, ਤੁਹਾਡੇ MP ਹੈ ਸੰਤੋਖ ਚੌਧਰੀ ਸਾਹਿਬ, ਉਹਨਾਂ ਨੇ ਫੋਰਨ ਮਿਨਿਸਟਰ ਨੂੰ ਇੱਕ ਚਿੱਠੀ ਲਿਖੀ ਸੀ ਕੁਝ ਦਿਨ ਪਹਿਲਾਂ, ਤੁਹਾਨੂੰ ਸ਼ਾਇਦ ਪਤਾ ਵੀ ਹੋਊਗਾ, ਉਹਦਾ ਇਲਮ ਹੋਊਗਾ, ਉਹਨਾਂ ਨੇ ਚਿੱਠੀ ਲਿਖੀ ਸੀ ਜਿਹੜੀਆਂ ਬਾਹਰੋਂ ਫਲਾਈਟਸ ਆ ਰਹੀਆਂ ਇੱਧਰੋਂ ਸਟੂਡੈਂਟਸ ਨੂੰ ਜਾਂ ਕਿਸੇ ਨੂੰ ਰੈਸਕਿਊ ਕਰਕੇ ਲੈ ਕੇ ਜਾ ਰਹੀਆਂ, ਉਹ ਉੱਧਰੋਂ ਖਾਲੀ ਆ ਰਹੀਆਂ, ਅਸੀਂ ਜੇ ਉਹਨਾਂ ਨੂੰ ਗੁਜ਼ਾਰਿਸ਼ ਕਰੀਏ ਤਾਂ ਭਰ ਕੇ ਉੱਧਰੋਂ ਆ ਸਕਦੀਆਂ ਅਤੇ ਇੱਧਰੋਂ ਭਰ ਕੇ ਜਾ ਸਕਦੀਆਂ, ਇਸ ਬਾਬਤ ਕੋਈ ਤੁਸੀਂ ਸੋਚਿਆ ਵਿਚਾਰਿਆ? ਦੇਖੋ, ਮੈਂ ਪਹਿਲਾਂ ਕਿਹਾ ਕਿ ਦਿਸ ਡਿਸੀਜਨ ਹੈਜ਼ ਟੂ ਬੀ ਟੇਕਨ ਬਾਈ ਯੂਨੀਅਨ ਗਵਰਨਮੈਂਟ ਐਂਡ ਵੀ ਆਰ ਇਨ ਦੀ ਪ੍ਰੋਸੈਸ ਟੂ ਗਿਵ ਆਵਰ ਫੁੱਲ ਰਿਕੁਆਇਰਮੈਂਟ, ਵੀ ਕਿੰਨੇ ਪ੍ਰਵਾਸੀ ਜਿਹੜੇ ਪੰਜਾਬ 'ਚ ਨੇ ਉਹ ਵਾਪਸ ਜਾ ਰਹੇ ਨੇ, ਕਿੰਨੇ ਦੀ ਰਜਿਸਟ੍ਰੇਸ਼ਨ ਹੋਈ ਹੈ, ਔਰ ਕਿੰਨੇ ਏਅਰਕ੍ਰਾਫਟ ਚਾਹੀਦੇ ਹੈ। ਇੱਕ ਸੋਢੀ ਸਾਹਿਬ, ਜਿਹੜਾ US ਵਿੱਚ ਇੰਡੀਅਨ ਐਂਬੈਸਡਰ ਨੇ ਤਰਨਜੀਤ ਸਿੰਘ ਸੰਧੂ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਜੋ ਜਿੱਥੇ ਹੈਗਾ ਉੱਥੇ ਰਹੇ, ਔਰ ਅਜਿਹੇ ਵਕਤ ਦੇ ਵਿੱਚ ਕਿਉਂਕਿ US ਦੀ ਜੇਕਰ ਅਸੀਂ ਪਰਟੀਕੁਲਰ ਗੱਲ ਕਰੀਏ ਤਾਂ ਕਈ ਸਿਟੀਜ਼ ਦੇ ਵਿੱਚ ਜਿਹੜਾ ਹੈਗਾ ਕੰਟਰੀਜ਼ ਦੇ ਨਾਲੋਂ ਵੀ ਮਾੜਾ ਹਾਲ ਹੈ। ਨਿਊਯਾਰਕ ਦੀ ਪਰਟੀਕੁਲਰ ਗੱਲ ਕਰੀਏ ਤਾਂ ਨਿਊਯਾਰਕ ਜਿਹੜਾ ਹੈਗਾ ਚਾਈਨਾ ਅਤੇ ਬ੍ਰਿਟੇਨ ਨੂੰ ਪਿੱਛੇ ਛੱਡ ਚੁੱਕਾ ਕੋਵਿਡ-19 ਦੇ ਕੇਸਿਸ ਦੇ ਮਾਮਲੇ 'ਚ। ਇੱਕ ਪਾਸੇ ਤੁਸੀਂ ਕਹਿ ਰਹੇ ਹੋ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹ ਪੈਨਿਕ ਨਾ ਹੋਣ, ਦੂਜੇ ਪਾਸੇ ਜਦੋਂ ਨੰਬਰ ਵੱਲ ਲੋਕ ਦੇਖਦੇ ਆ, ਇਟਸ ਬਟ ਨੈਚੁਰਲ ਕਿ ਉਹ ਪੈਨਿਕ ਹੁੰਦੇ ਨੇ ਕਿ ਇੰਨੇ ਕੇਸਿਸ ਉੱਥੇ ਇਨਕਰੀਜ਼ ਹੋ ਰਹੇ ਨੇ। ਕੀ ਕੋਈ ਇਸ ਤਰ੍ਹਾਂ ਦਾ ਸਿਸਟਮ ਸੌਫਟ ਤਰੀਕੇ ਨਾਲ, ਜਾਂ ਤੁਸੀਂ ਕਹਿ ਰਹੇ ਹੋ ਕੋਆਰਡੀਨੇਟਰ ਲਾਏ ਨੇ, ਦੈਟਸ ਅ ਵਨ ਪੁਆਇੰਟ, ਪਰ ਡਾਇਰੈਕਟ ਬਹੁਤੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਏ ਕਿ ਕੋਆਰਡੀਨੇਟਰ ਕਿੱਥੇ ਨੇ, ਕੌਣ ਨੇ, ਉਹਨਾਂ ਦੇ ਲਈ ਕਿਵੇਂ ਅਸੀਂ ਇਨਫੋਰਮੇਸ਼ਨ ਆਪਣੇ ਲੈਵਲ ਤੇ ਪ੍ਰੋਵਾਈਡ ਕਰ ਸਕਦੇ ਹਾਂ ਬੀਇੰਗ ਅ ਮੀਡੀਆ? ਚੌਹਾਨ ਸਾਹਿਬ, ਮੈਂ ਪਹਿਲਾਂ ਕਿਹਾ ਹੈ ਕਿ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੈਗਾਗਾ, ਅੱਜ ਤੁਹਾਡੇ ਰਾਹੀਂ ਮੈਂ ਦੱਸ ਰਿਹਾ ਕਿ ਹਰ ਕੰਟਰੀ 'ਚ ਕੋਆਰਡੀਨੇਟਰ ਲੱਗੇ ਹੋਏ ਨੇ। ਉਸ ਤੋਂ ਇਲਾਵਾ ਜੇ ਉਹਨਾਂ ਨੇ ਡਾਇਰੈਕਟ ਸਾਨੂੰ ਕੋਈ ਸੂਚਨਾ ਦੇਣੀ ਹੈ, ਸਾਡੇ ਨੰਬਰਸ ਵੀ ਸਾਰੀ ਜਗ੍ਹਾ ਫਲੈਸ਼ ਹੋਏ ਹੋਏ ਨੇ। ਮੈਂ ਆਪਣਾ ਪਰਸਨਲ ਈਮੇਲ ਵੀ ਦਿੱਤਾ ਹੋਇਆ, ਆਪਣਾ ਪਰਸਨਲ ਨੰਬਰ ਵੀ ਦਿੱਤਾ ਹੋਇਆ, ਐਂਡ ਆਈ ਰੈਗੂਲਰਲੀ ਚੈੱਕ ਅਪ ਮਾਈ ਵਟਸਐਪ ਐਂਡ ਮਾਈ ਈਮੇਲਸ। ਜਿਹੜਾ ਇੱਕ ਆਦਮੀ ਜਿਹੜਾ ਸਰਕਾਰੀ ਤੌਰ ਤੇ ਮੇਰੀ ਪਰਸਨਲ ਈਮੇਲ ਤੇ ਵੀ ਬੈਠਾ ਹੋਇਆ ਕਿ ਹਰ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਰਿਗਾਰਡਿੰਗ NRI ਜੋ ਕੋਈ ਆਉਂਦੀ ਹੈ, ਦੈਟ ਇਜ਼ ਫੋਰਵਰਡਡ ਟੂ ਦੀ ਕੰਸਰਨ ਪਰਸਨ ਹੂ ਕੈਨ ਡੀਲ ਵਿਦ ਇਟ ਐਂਡ ਬ੍ਰਿੰਗ ਸਰਟਨ ਥਿੰਗਸ ਟੂ ਮਾਈ ਨੌਲੇਜ, ਐਂਡ ਜਿਹੜੀਆਂ ਚੀਜ਼ਾਂ ਅੱਗੇ ਮੁੱਖ ਮੰਤਰੀ ਸਾਹਿਬ ਦੇ ਨੌਲੇਜ 'ਚ ਲਿਆਉਣ ਵਾਲੀਆਂ ਉਹਨਾਂ ਨੂੰ ਦੱਸੀਆਂ ਜਾਂਦੀਆਂ। ਇੱਕ ਹੋਰ ਛੋਟਾ ਜਿਹਾ ਬ੍ਰੇਕ ਲਵਾਂਗੇ ਸੋਢੀ ਸਾਹਿਬ, ਤੁਹਾਡੇ ਕੋਲ ਵਾਪਸ ਆ ਰਹੇ ਹਾਂ ਅਸੀਂ। ਪੰਜਾਬ 'ਚ ਪ੍ਰਵਾਸੀਆਂ ਬਾਰੇ ਸਰਕਾਰ ਦਾ ਕੀ ਪਲਾਨ ਹੈਗਾ, ਭਾਰਤ ਵਿੱਚ ਕੀ ਪਲਾਨ ਹੈਗਾ, ਬਹੁਤ ਸਾਰੇ ਇਹੋ ਜਿਹੇ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੇ, ਪਰ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਕਿ ਜਿਸ ਤਰੀਕੇ ਨਾਲ ਰੈਸਕਿਊ ਉਡਾਨਾਂ ਬਾਰੇ ਭੰਬਲ ਭੂਸਾ ਪਿਆ ਹੋਇਆ, ਕਿ ਉਸ ਦੀ ਸਪਸ਼ਟ ਜਾਣਕਾਰੀ ਹੈ ਕਿੱਥੋਂ ਮਿਲ ਸਕਦੀ ਹੈ, ਜੇ ਮਿਲ ਸਕਦੀ ਹੈ ਤਾਂ ਕਿਹੜੇ ਪਲੇਟਫਾਰਮ ਤੋਂ ਮਿਲ ਸਕਦੀ ਆ, ਕਿਤੇ ਸਾਡੇ NRI ਮਾਮਲੇ ਬਾਰੇ ਮੰਤਰੀ ਜਿਹੜੇ ਸਾਡੇ ਨਾਲ ਇਸ ਚਰਚਾ ਵਿੱਚ ਬੈਠੇ ਆ ਉਹ ਕਿਸੇ ਮੰਤਰੀ ਨੂੰ ਮਿਸ ਤਾਂ ਨਹੀਂ ਕਰ ਰਹੇ? ਬ੍ਰੇਕ ਤੋਂ ਵਾਪਸ ਆ ਰਿਹਾ ਅਤੇ ਸਵਾਲ ਇਹ ਪੁੱਛੂੰਗਾ ਜ਼ਰੂਰ, ਜਿਹੜੀ ਅਪਡੇਟ ਉਹਨਾਂ ਨੂੰ ਪਹਿਲਾਂ ਮਿਲਦੀ ਸੀ ਕਿ ਉਹ ਹੁਣ ਮਿਲਦੀ ਹੈ ਜਾਂ ਨਹੀਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕੋਰੋਨਾ ਵਾਇਰਸ ਕਰਕੇ ਫਸੇ ਪ੍ਰਵਾਸੀ ਭਾਰਤੀਆਂ ਲਈ ਸਰਕਾਰਾਂ ਕਿੰਨੀਆਂ ਸੰਜੀਦਾ ਹੈਗੀਆਂ? ਰਾਣਾ ਸੋਢੀ ਸਾਡੇ ਨਾਲ ਮੌਜੂਦ ਹੈ ਕਿ ਸੋਢੀ ਸਾਹਿਬ, ਇੱਕ ਸਵਾਲ ਮੈਂ ਛੱਡ ਕੇ ਗਿਆ ਸੀਗਾ ਕਿ ਹੁਣ ਜਿਹੜੇ ਸਾਡੇ ਵਿਦੇਸ਼ ਮੰਤਰੀ ਹੈਗੇ ਆ ਉਹਨਾਂ ਨਾਲ ਕਿਹੋ ਜਿਹਾ ਤੁਹਾਡਾ ਰਾਬਤਾ, ਅਤੇ ਇਸ ਤੋਂ ਪਹਿਲਾਂ ਜੋ ਤੁਸੀਂ ਮੰਤਰੀ ਨਹੀਂ ਹੁੰਦੇ ਸੀਗੇ, ਭਾਰਤ ਸਰਕਾਰ ਦੇ ਮੰਤਰੀ ਸੀ ਸੁਸ਼ਮਾ ਸਵਰਾਜ, ਜਿਹੜੇ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੂੰ ਟਵਿੱਟਰ ਮਿਨਿਸਟਰ ਤੱਕ ਕਹਿ ਦਿੱਤਾ ਗਿਆ ਸੀਗਾ, ਪਰ ਉਹੋ ਜਿਹੇ ਰਿਪਲਾਈ, ਉਹੋ ਜਿਹੇ ਜਵਾਬ ਹੈ ਜਿਹੜੇ ਹੁਣ ਟਵੀਟ ਦੇ ਜ਼ਰੀਏ ਵੀ ਨਹੀਂ ਮਿਲ ਪਾ ਰਹੇ। ਰਾਣਾ ਸੋਢੀ ਸਾਹਿਬ, ਤੁਸੀਂ ਇਸ ਦੇ ਬਾਰੇ ਕੁਛ ਕਹਿਣਾ ਚਾਹੋਗੇ? ਤੁਹਾਡੀ
ਤੁਹਾਡੀ ਆਵਾਜ਼ ਬਲਰ ਕਰ ਰਹੀ ਹੈ ਜੀ, ਤੇ ਮੈਨੂੰ ਪਿੱਛੇ ਵੀ ਬਲਰ ਕਰ ਰਹੀ ਹੈ ਤੇ ਤੁਹਾਡੀ ਆਵਾਜ਼ ਕਲੀਅਰ ਨਹੀਂ ਆਈ। ਮੈਂ ਸਵਾਲ ਦੁਬਾਰਾ ਕਰ ਦਿੰਦਾ ਸਰ, ਜੇ ਹੁਣ ਮੇਰੀ ਆਵਾਜ਼ ਤੁਹਾਡੇ ਤੱਕ ਸਾਫ਼ ਪਹੁੰਚਦੀ ਪਈ ਹੋਵੇ ਤਾਂ। ਮੈਂ ਸਵਾਲ ਕਰ ਰਿਹਾ ਸੀ ਸਰ, ਜਿਹੜੇ ਹੁਣ ਵਿਦੇਸ਼ ਮੰਤਰੀ ਹੈਗੇ ਆ, ਉਹ ਟਵੀਟ ਕਿਸ ਤਰੀਕੇ ਨਾਲ ਇਸਤੇਮਾਲ ਕਰਦੇ ਆ, ਟਵਿੱਟਰ ਦਾ ਕਿਸ ਤਰੀਕੇ ਨਾਲ ਜਵਾਬ ਦਿੰਦੇ ਆ, ਇਸ ਤੋਂ ਪਹਿਲਾਂ ਸੁਸ਼ਮਾ ਸਵਰਾਜ ਜਿਹੜੇ ਮਰਹੂਮ ਆ, ਜਿਹੜੇ ਹੁਣ ਨਹੀਂ ਰਹੇਗੇ, ਉਹ ਕਿਸ ਤਰੀਕੇ ਨਾਲ ਜਵਾਬ ਦਿੰਦੇ ਸੀ? ਤੁਸੀਂ ਉਹਨਾਂ ਨੂੰ ਮਿਸ ਤਾਂ ਨਹੀਂ ਕਰ ਰਹੇ? ਲੋਕ ਮਿਸ ਕਰਦੇ ਪਏ ਜਿਹੜੇ ਸਾਡੇ ਕੋਲ ਸੁਨੇਹੇ ਭੇਜਦੇ ਪਏ ਆ ਕਿ ਹੁਣ ਸਾਨੂੰ ਟਵਿੱਟਰ ਦੇ ਜ਼ਰੀਏ ਜਵਾਬ ਨਹੀਂ ਮਿਲ ਪਾ ਰਿਹਾ। ਦੇਖੋ, ਦਿਸ ਇਜ਼ ਦੀ ਇੰਡੀਵਿਜੂਅਲ ਵੇ ਆਫ ਵਰਕਿੰਗ ਆਫ ਐਵਰੀ ਪਰਸਨ। ਸੁਸ਼ਮਾ ਜੀ ਦਾ ਇੱਕ ਬਹੁਤ ਹੀ ਇੱਕ ਅਲੱਗ ਤਰੀਕਾ ਸੀਗਾ ਉਹਨਾਂ ਦਾ ਲੋਕਾਂ ਦੇ ਨਾਲ ਡੀਲ ਕਰਨਾ, ਉਹਨਾਂ ਦਾ ਕੰਸਰਨ। ਜਿਹੜੇ ਮੌਜੂਦਾ ਮਿਨਿਸਟਰ ਸਾਹਿਬਾਨ ਨੇ, ਇਹਨਾਂ ਦਾ ਇੱਕ ਆਪਣਾ ਤਰੀਕਾ। ਯੂ ਕੈਨ ਨਾਟ ਕੰਪੇਅਰ ਟੂ ਪੀਪਲ ਔਨ ਵੇਰੀਅਸ, ਐਵਰੀਬਡੀ ਹੈਜ਼ ਡਿਫਰੈਂਟ ਹੈਬਿਟ। ਕੋਈ ਟਵਿੱਟਰ ਰਾਈਟ ਰਿਪਲਾਈ ਕਰਦਾ, ਕੋਈ ਅੱਗੇ ਇੰਪਲੋਇਜ਼ ਜਿਹੜੇ ਸਾਡੇ ਬਿਊਰੋਕ੍ਰੇਟਸ ਨੇ ਉਹਨਾਂ ਦੇ ਥਰੂ ਕੰਮ ਕਰਦੇ ਨੇ ਜਾਂ ਐਡਮਿਨਿਸਟ੍ਰੇਟਿਵਲੀ ਕੰਮ ਕਰਦੇ ਨੇ। ਸੋ ਦਿਸ ਇਜ਼ ਅ ਇੰਡੀਵਿਜੂਅਲ ਕੁਐਸਚਨ ਵਿਚ ਆਈ ਵਿਲ ਨਾਟ ਬੀ ਏਬਲ ਟੂ ਕਮੈਂਟ ਰਾਈਟਲੀ ਔਨ ਇਟ। ਆਈ ਥਿੰਕ ਕਿਸੇ ਵੇਲੇ ਤੁਸੀਂ ਮੌਜੂਦਾ ਵਿਦੇਸ਼ ਮੰਤਰੀ ਨਾਲ ਜੇ ਗੱਲ ਕਰੋਗੇ ਤਾਂ ਇਸ ਚੀਜ਼ ਦਾ ਜਵਾਬ ਬਿਹਤਰ ਦੇ ਸਕਦੇ। ਸੋਢੀ ਸਾਹਿਬ, ਇਹ ਲੋਕਾਂ ਦਾ ਸਵਾਲ ਸੀਗਾ, ਲੋਕ ਇਹ ਕੰਪੈਰੀਜ਼ਨ ਕਰ ਰਹੇ, ਇਸ ਕਰਕੇ ਮੈਂ ਸਵਾਲ ਪੁੱਛਿਆ ਸੀ। ਮੈਂ ਆਈ ਡੂ ਐਗਰੀ, ਦੇਖੋ ਲੋਕਾਂ ਨੇ ਜੇ ਕੋਈ ਕੰਪੈਰੀਜ਼ਨ ਚ ਫਰਕ ਪਿਆ, ਕੋਈ ਉਹਨਾਂ ਦੀ ਵਰਕਿੰਗ ਚ ਫਰਕ ਹੈ, ਤਾਂ ਹੀ ਉਹਨਾਂ ਨੇ ਸਵਾਲ ਪੁੱਛਿਆ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਇਹਦਾ ਜਵਾਬ ਜਿਹੜਾ ਹੈ ਉਹ ਮਿਨਿਸਟਰ ਸਾਹਿਬਾਨ ਖੁਦ ਹੀ ਦੇ ਸਕਦੇ ਨੇ। ਤੁਸੀਂ ਲਾਸਟ ਟਾਈਮ ਸਰ ਕਦੋਂ ਗੱਲ ਕੀਤੀ ਸੀ ਫੋਰਮ ਮਿਨਿਸਟਰ ਨਾਲ, ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਪ੍ਰਵਾਸੀ ਮਾਮਲਿਆਂ ਬਾਰੇ? ਮੇਰੀ ਹਾਲੇ ਤੱਕ ਉਹਨਾਂ ਨਾਲ ਇਸ ਇਸ਼ੂ ਤੇ ਗੱਲ ਨਹੀਂ ਹੋਈਗੀ। ਵੀ ਵਰ ਟਾਕਿੰਗ ਟੂ ਦੀ ਸੈਕਟਰੀਜ਼ ਐਂਡ ਦੀ ਜੁਆਇੰਟ ਸੈਕਟਰੀਜ਼, ਮੇਰੀ ਮਿਨਿਸਟਰ ਸਾਹਿਬ ਦੇ ਨਾਲ ਗੱਲ ਨਹੀਂ ਹੋਈ। ਆਈ ਟ੍ਰਾਈਡ ਕਾਲਿੰਗ ਹਿਮ ਅਪ ਤੇ ਮੇਰੀ ਉਹਨਾਂ ਨਾਲ ਹਾਲੇ ਕੋਈ ਗੱਲ ਨਹੀਂ। ਜਿਹੜੀ ਉਡਾਨਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਸੁੜ ਸਾਹਿਬ ਵਾਰ ਵਾਰ, ਜਿਹੜੀ ਕਈ ਸਾਰੀ ਉਡਾਨਾਂ ਅਜਿਹੀਆਂ ਨੇ ਜਿਹੜੀ ਬਾਹਰਲੇ ਮੁਲਕਾਂ ਤੋਂ ਇੰਡੀਆ ਤੱਕ ਆਈਆਂ ਔਰ ਇੰਡੀਆ 'ਚ ਉਹ ਆਪਣੇ ਵਸਨੀਕਾਂ ਨੂੰ ਲੈ ਕੇ ਵਾਪਸ ਚਲ ਗਈਆਂ। ਇੱਕ ਤਾਂ ਅਸੀਂ ਇਹ ਕਰੀਏ ਕਿ ਸਾਡੀ ਰੈਸਕਿਊ ਉਡਾਨਾਂ ਜਿਹੜੀਆਂ ਉੱਥੇ ਜਾਣੀਆਂ ਚਾਹੀਦੀਆਂ ਨੇ, ਕੀ ਇਸ ਤਰੀਕੇ ਦਾ ਕੋਆਰਡੀਨੇਸ਼ਨ ਵੀ ਦੂਜੇ ਮੁਲਕਾਂ ਦੇ ਨਾਲ ਬਣਾਇਆ ਜਾ ਸਕਦਾ ਹੈ ਕਿ ਉਹਨਾਂ ਦੀ ਉਡਾਨਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦੇ ਰਾਹੀਂ ਵੀ ਅਸੀਂ ਆਪਣੇ ਲੋਕਾਂ ਨੂੰ ਉੱਥੋਂ ਕੱਢ ਸਕੀਏ? ਦੇਖੋ, ਇਹ ਤਜਵੀਜ਼ ਹੈ, ਇਹ ਤਜਵੀਜ਼ ਅਸੀਂ ਪੁੱਟ ਅਪ ਕਰ ਸਕਦੇ ਹਾਂ, ਲੇਕਿਨ ਅਗੇਨ ਉਸ ਕੰਟਰੀ ਦੇ ਲੈ, ਦੇਖੋ ਕੈਨੇਡੀਅਨ ਏਅਰਲਾਈਨ ਆ ਰਹੀ ਹੈ ਜੀ, ਉਹ ਡਿਪੈਂਡ ਕਰਦਾ ਵੀ ਉੱਥੋਂ ਉਹ ਸਾਡੇ ਜਿਹੜੇ ਇੱਥੇ ਵਾਪਸ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਲਿਆਉਣਾ ਚਾਹੁੰਦੇ ਨੇ, ਡੂ ਦੇ ਵਾਂਟ ਟੂ ਗੈਟ ਦੈਮ ਬੈਕ, ਜਾਂ ਅਸੀਂ ਜਿਹੜੇ ਇੱਥੇ ਜਿਹਨੇ ਵਾਪਸ ਜਿਹਨਾਂ ਜਾਣਾ ਹੈਗਾ। ਇਹ ਕੰਟਰੀ ਟੂ ਕੰਟਰੀ ਆਪਸ 'ਚ ਪਹਿਲਾਂ ਉਹਨਾਂ ਨੂੰ ਕੋਆਰਡੀਨੇਸ਼ਨ ਕਰਨੀ ਪਏਗੀ ਟੂ ਟੂ ਦੀ ਕਨੈਕਟਡ ਕੰਸਰਨ ਮਿਨਿਸਟਰੀਸ, ਫਿਰ ਉਹ ਕਰ ਸਕਦੇ। ਅਸੀਂ ਇਹ ਨਹੀਂ ਇਹ ਕਹਿ ਸਕਦੇ ਵੀ ਤੁਸੀਂ ਉੱਧਰੋਂ ਆ ਰਹੇ ਹੋ, ਚੰਗਾ ਜੀ ਤੁਸੀਂ ਆ ਸਾਡਾ 100 ਜਿਹੜਾ ਹੈਗਾ ਇੰਡੀਅਨ ਵਾਪਸ ਲੈ ਜਾਓ ਤੇ ਉੱਥੇ ਜਾ ਕੇ ਤੁਸੀਂ 200 ਕੈਨੇਡੀਅਨ ਵਾਪਸ ਲੈ ਆਓ। ਸੋ ਦਿਸ ਇਜ਼ ਨੋ ਵੇ ਟੂ ਵਰਕ, ਦੇ ਹੈਵ ਟੂ ਬੀ, ਦੇਰ ਹੈਜ਼ ਟੂ ਬੀ ਸਮ ਕਾਇੰਡ ਆਫ ਸਿਸਟਮ। ਉਹ ਸਿਸਟਮ ਜਿਹੜਾ ਹੈਗਾ ਉਹ ਸਿਰਫ ਯੂਨੀਅਨ ਗਵਰਨਮੈਂਟ ਦੇ ਨਾਲ ਹੀ ਉਹਨਾਂ ਨੂੰ ਬਣਾਉਣਾ ਪਏਗਾ। ਸੋਢੀ ਸਾਹਿਬ, ਇੱਕ ਤੁਹਾਡੇ ਕੋਲ ਕੋਈ ਤਜਵੀਜ਼ ਹੋਵੇ ਮੈਨੂੰ ਤਜਵੀਜ਼ ਦੇਣਾ, ਵੀ ਫਿਰ ਵੀ ਕੈਨ ਵਰਕ ਔਨ ਇਟ। ਠੀਕ ਠੀਕ ਹੈ ਸਰ। ਸੋਢੀ ਸਾਹਿਬ, ਇੱਕ ਤੁਹਾਡੇ ਤੋਂ ਮੈਂ ਨਿੱਜੀ ਰਾਏ ਤੁਹਾਡੀ ਜ਼ਰੂਰ ਜਾਣਨਾ ਚਾਹੁੰਦਾ ਕਿ ਭਾਰਤ ਸਰਕਾਰ ਜਾਂ ਭਾਰਤ ਦਾ ਜਿਹੜਾ ਪ੍ਰਸ਼ਾਸਨ ਹੈਗਾ ਉਹ ਇਹ ਸਮਝਦਾ ਪਿਆ ਕਿ ਹੁਣ ਅਸੀਂ ਇਸ ਹਾਲਤ ਵਿੱਚ ਨਹੀਂ ਹੈਗੇ ਕਿ ਪ੍ਰਵਾਸੀਆਂ ਨੂੰ ਅਸੀਂ ਇਸ ਮੌਕੇ ਜਿਹੜਾ ਕਰੋਨਾ ਦੇ ਨਾਲ ਕਰਕੇ ਹਾਲਾਤ ਬਣੇ ਪਏ ਆ ਇਸ ਮੌਕੇ ਅਸੀਂ ਲਿਆ ਸਕੀਏ, ਕਿਉਂਕਿ ਸਾਨੂੰ ਨਾਲ ਉਹਨਾਂ ਨੂੰ ਸਾਹਮਣਾ ਪਵੇਗਾ, ਸਾਨੂੰ ਕੁਆਰੰਟਾਈਨ ਉਹਨਾਂ ਨੂੰ ਵੀ ਕਰਨਾ ਪਵੇਗਾ, ਬਹੁਤ ਸਾਰੀਆਂ ਸਾਨੂੰ ਮੈਜ਼ਰਸ ਲੈਣੇ ਪੈਣਗੇ। ਇਸ ਕਰਕੇ ਭਾਰਤ ਸਰਕਾਰ ਇਸ ਮੌਕੇ ਕੋਈ ਖਤਰਾ ਨਹੀਂ ਲੈਣਾ ਚਾਹੁੰਦੀ, ਜਾਂ ਪੰਜਾਬ ਸਰਕਾਰ ਜਾਂ ਜਿਸ ਤਰੀਕੇ ਨਾਲ ਤੁਸੀਂ ਸੋਚਦੇ ਹੋ ਤੁਸੀਂ ਉਸ ਤਰੀਕੇ ਨਾਲ ਜਵਾਬ ਦੇ ਸਕਦੇ ਹੋ? ਸੋਢੀ ਸਾਹਿਬ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੀ? ਜੀ ਕੇਪੀਜੀ, ਆਈ ਗਾਟ ਯੋਰ ਕੁਐਸਚਨ ਜੀ, ਕੈਨ ਆਈ ਆਨਸਰ? ਜੀ ਜੀ ਜ਼ਰੂਰ ਸਰ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬੈਸਟ, ਕਿਉਂਕਿ ਇਸ ਵੇਲੇ ਕੋਈ ਕੋਰੋਨਾ ਵਾਇਰਸ ਦੇ ਵਿੱਚ ਆਪਾਂ ਜਿਹੜੀ ਇਹ ਕਹਿ ਰਹੇ ਹਾਂ ਕਿ ਅਲੱਗ ਅਲੱਗ ਰਹੋ, ਡਿਸਟੈਂਸ ਕ੍ਰੀਏਟ, ਸੋਸ਼ਲ ਡਿਸਟੈਂਸ ਕ੍ਰੀਏਟ ਕਰੋ। ਸੋ ਇਸ ਕਰਕੇ ਜਿਹੜੀ ਬਿਹਤਰੀਨ ਗੱਲ ਤਾਂ ਇਹੀ ਹੈਗੀ ਹੈ ਕਿ ਜੋ ਜਿੱਥੇ ਬੈਠਾ ਹੈ ਉਹਦੀ ਭਲਾਈ ਇਸੇ 'ਚ ਹੀ ਹੈ ਕਿ ਉੱਥੇ ਬੈਠਾ ਰਹੇ, ਕਿਉਂਕਿ ਇਟ ਇਜ਼ ਨਾਟ ਅ ਕੁਐਸਚਨ ਆਫ ਐਨੀ ਇਮੋਸ਼ਨ ਐਟ ਦ ਮੂਮੈਂਟ ਕਿ ਉੱਥੇ ਆ ਚੀਜ਼ ਉੱਥੇ ਉਹਨੂੰ ਜਿਸ ਕਿਸੇ ਚੀਜ਼ ਦੀ ਜ਼ਰੂਰਤ ਹੈ
खाने दी पैसे दी कपड़े दी रेंट दी दोस कुड बी प्रोवाइडेड लेकिन एडवाइजेबल है गया कि कोई जिथे बैठा उथे रहे लेकिन जे वो इथे आना चाहते ने तो उन्होंने जो मेडिकल सिस्टम है क्वारंटीन का वो 15 दिन 14 टेस्ट कराने पैणगे वो सारे रिकमरोल चो उन्होंने लंघना पड़ेगा जे वो इफ दे आर रेडी एंड दैट गवर्नमेंट इज रेडी टू सेंड दैम एंड अवर गवर्नमेंट यूनियन गवर्नमेंट इज रेडी टू टेक दैम ऑन दीज कंडीशन के वो अपने मेडिकल चैकअप करवा के आन क्वारंटीन कैंप च रहन तो वो दे आर मोस्ट वेलकम लेकिन ये जे वो कह भी सीधा असं एयरपोर्ट तो उतरीए तो असं अपने घर चले जाइए वो वेला नहीं है दे मस्ट अंडरस्टैंड ऑल्सो वो वक्त नहीं है जिहड़े बंदे इधरों भी जाणगे उन्होंने भी क्वारंटीन च रहना पाएगा उत्थे जा सोढ़ी साहब इस करके सवाल वार वार आ रहा है क्योंकि जो सारे लोग डिमांड करते हैं जां तुसी भी डिमांड की मुख्यमंत्री साहब को लेके प्रधानमंत्री जरिए मुद्दा चुकया जाए कि एन आर आई नूं जिहड़े इत्थों जाना चाहुंदे उन्होंने भेजा जाए वो इस वो इदां लगता पिया उधर विदेशों में यह सुनेहा जा रहा है। हाँ मैं सर मेरा सवाल पूरा हो रहा तो सोढ़ी साहब वापस आ रहा वो सुनेहा यह जा रहा है कि इत्थों सानूं भेजा जा रहा है उधरों बुलाया नहीं जा रहा उस स्नेहे नु तुसी किस तरीके दुरुस्त करोगे आज तुहाडे कोल मौका तुहाडे कोल लखां लोक सुन रहे हैं मैं ये कह रहा कि उधरों जिहड़े आना चाहुंदे ने दे शुड सेंड अस दी नंबर्स दे शुड रजिस्टर ऑनलाइन दे शुड कांटेक्ट अवर डिपार्टमेंट एंड दे कैन कम बैक विद ऑल दी मेडिकल प्रोटेक्शन व्हिच आर रिक्वायर्ड एट दिस मोमेंट दे आर मोस्ट वेलकम लेकिन इत्थे पहुंचण ते उहनां नु वेही हैगा कि बस च बैठ के वो अपने पिंडां च ते घरां च चले जाण They will have to stay in a medical camp for 14 days and go through the rapid test jada as well as compulsory hai us sare test unna nu karwane payenge sodhi sahab jehdi gal eh tusi keh rahe ho eh ek experience vi hai ga is te vich government da jada usne pichle din hi feel kita hai ke jehde log hawai adda te ये जी गल तुसी कह रहे हो कि जिहड़े वापस आएंगे उन्होंने मेडिकल कैंप दे विच रहना होगा अजिहा नहीं है कि अपने घर तुर जाएंगे इस दे पिछे वो तजर्बा भी हैगा बिल्कुल उन्होंने 14 दिन रहना पड़ेगा ठीक इस दे पिछे वो तजर्बा भी हैगा जिहड़ा गवर्नमेंट ने फील किया पिछले दिन ही जिस दे विच लोग अपना गलत एड्रैस भर के गवर्नमेंट नूं ये दस के ही नहीं गए कि वो कित्थे चल गए ने और खबरां अजिहियां भी आईयां कि वो गायब ही हो गए ने बिल्कुल सिनैरियो चो जिन्हां ने सरकार दी फिकर वधाई देखो ਇਹ ਬੜਾ ਜ਼ਰੂਰੀ ਹੈ ਕਿ ਜਿਹੜੇ ਉੱਥੋਂ ਏਅਰਪੋਰਟ ਤੋਂ ਚੜ੍ਹਨਗੇ ਔਰ ਜਿਹੜੇ ਇੱਥੇ ਭਾਰਤ ਦੇ ਵਿੱਚ ਪਹੁੰਚਣਗੇ ਉਹਨਾਂ ਨੂੰ ਕੁਆਰੰਟਾਈਨ ਤਾਂ ਕਰਨਾ ਹੀ ਪਏਗਾ ਨਾ ਬਿਲਕੁਲ ਇਹ ਦੇਖੋ ਦੇਰ ਇਜ਼ ਨੋ ਅਦਰ ਵੇ ਰਾਈਟ ਹਾਂ ਸੋਟੀ ਸਾਹਿਬ ਇੱਕ ਇੱਕ ਚੀਜ਼ ਹੋਰ ਸਾਫ਼ ਕਰ ਦਿਓ ਇੱਕ ਜਿਹੜਾ ਤੁਸੀਂ ਸਵੈ ਘੋਸ਼ਣਾ ਪੱਤਰ ਮੰਗਿਆ ਉਹਨਾਂ ਕੋਲੋਂ ਸੈਲਫ ਡੈਕਲੇਰੇਸ਼ਨ ਮੰਗੀ ਹੈ ਉਹਦੇ ਵਿਚਾਲੇ ਲੋਕ ਇਸ ਕਰਕੇ ਥੋੜ੍ਹੇ ਜਿਹੇ ਡਰੇ ਹੋਏ ਥੋੜ੍ਹੇ ਸਹਿਮੇ ਹੋਏ ਆ ਉਹਨਾਂ ਦਾ ਥੋੜ੍ਹਾ ਡਰ ਦੂਰ ਕਰ ਦਿਓ ਤੁਸੀਂ ਕਿਹਾ ਵੀ ਜਿਹੜਾ ਜਾਣਕਾਰੀ ਨਹੀਂ ਦਊਗਾ ਉਹਦਾ ਪਾਸਪੋਰਟ ਜ਼ਬਤ ਕਰਨ ਤੱਕ ਦੀ ਕਾਰਵਾਈ ਹੋ ਸਕਦੀ ਹੈ ਇਸ ਮਾਮਲੇ ਬਾਰੇ ਥੋੜ੍ਹਾ ਜਿਹਾ ਸਾਫ਼ ਕਰ ਦਿਓ ਵੀ ਕੀ ਕਰੋਗੇ ਤੁਸੀਂ ਜੇ ਕਈ ਲੋਕ ਡਰਦੇ ਮਾਰੇ ਨਹੀਂ ਦੱਸਦੇ ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾ ਸਕਦੀ ਹੈ ਕੁਝ ਸਮਝਾਇਆ ਜਾ ਸਕਦਾ ਪਿੰਡ ਦਾ ਸਰਪੰਚ ਜਾਂ ਤੁਹਾਡੇ ਕਾਉਂਸਲਿੰਗ ਮੈਂ ਤੁਹਾਡੇ ਰਾਹੀਂ ਉਹਨਾਂ ਦੀ ਕਾਉਂਸਲਿੰਗ ਕਰ ਰਿਹਾ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਤੇ ਕੀਤੀ ਹੈ ਕਿ ਦੇ ਸ਼ੁੱਡ ਨਾਟ ਗੈਟ ਵਰੀਡ ਵੀ ਵਿਲ ਜਸਟ ਵਾਂਟ ਟੂ ਹੈਵ ਦੀ ਰਜਿਸਟ੍ਰੇਸ਼ਨ ਐਂਡ ਨੋ ਦੈਟ ਇਹ ਆਦਮੀ ਫਲਾਂ ਮੁਲਕ ਚੋਂ ਆਇਆ ਆਸਟ੍ਰੇਲੀਆ ਤੋਂ ਆਇਆ ਕੈਨੇਡਾ ਚ ਆਇਆ ਔਰ ਇਸ ਪਿੰਡ ਚ ਬੈਠਾ ਔਰ ਅਸੀਂ ਉਹਨਾਂ ਨੂੰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਔਰ ਉਹਨਾਂ ਨੂੰ ਚੈੱਕਅਪ ਕਰਵਾ ਸਕਦੇ ਹਾਂ ਤਾਂ ਕਿ ਕੋਈ ਐਸੀ ਚੀਜ਼ ਨਾ ਤਾਂ ਉਹਦਾ ਨੁਕਸਾਨ ਹੋਵੇ ਨਾ ਪਿੰਡ ਵਾਲਿਆਂ ਦਾ ਹੋਵੇ ਰਾਈਟ ਐਂਡ ਯੂ ਨੋ ਦਿਸ ਇਜ਼ ਅ ਵੈਰੀ ਫਾਸਟ ਗਰੋਇੰਗ ਐਪੀਡੈਮਿਕ ਬਿਲਕੁਲ ਇਹ ਤਾਂ ਕਿਸੇ ਨੂੰ ਪੁੱਛਦਾ ਨਹੀਂ ਵੀ ਐਨ ਆਰ ਆਈ ਹੋ ਕਿ ਇੱਥੋਂ ਦੇ ਹੋ ਅਮੀਰ ਹੋ ਗਰੀਬ ਹੋ ਕਿਹੜੀ ਕੌਮ ਦੇ ਹੋ ਦਿਸ ਇਜ਼ ਦਿਸ ਵਾਇਰਸ ਡਸਨਟ ਸਪੇਅਰ ਐਨੀਵਨ ਠੀਕ ਸੋਢੀ ਸਾਹਿਬ ਵਾਪਸ ਆ ਰਹੇ ਹਨ ਤੁਹਾਡੇ ਕੋਲ ਇੱਕ ਛੋਟਾ ਜਿਹਾ ਬ੍ਰੇਕ ਲੈ ਰਹੇ ਹਾਂ ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ ਅਤੇ ਸਵਾਲਾਂ ਦਾ ਸਿਲਸਿਲਾ ਜਿਹੜਾ ਹੈਗਾ ਉਹ ਜਾਰੀ ਰਹੇਗਾ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨੀ ਸਾਰੀ ਅਪੀਲਾਂ ਤੋਂ ਬਾਅਦ ਵੀ ਜੇਕਰ ਐਨ ਆਰ ਆਈ ਰਿਸਪੋਂਡ ਨਹੀਂ ਕਰ ਰਹੇ ਕੀ ਵਜ੍ਹਾ ਉਸਦੀ ਮੇਜਰ ਜਿਹੜੀ ਹੈਗੀ ਉਹ ਗੌਰਮੈਂਟ ਕੀ ਸੋਚ ਰਹੀ ਹੈ ਇਸ ਵੇਲੇ ਔਰ ਉਸਦੇ ਅਕੋਰਡਿੰਗ ਕਿਸ ਤਰੀਕੇ ਦੀ ਪਲੈਨਿੰਗ ਫਰਦਰ ਹੋ ਰਹੀ ਹੈ ਹੁਣ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਸਵਾਲ ਇਹ ਰੱਖ ਰਹੇ ਹਾਂ ਅਸੀਂ ਕਰੋਨਾ ਵਾਇਰਸ ਕਰਕੇ ਫਸੇ ਪ੍ਰਵਾਸੀ ਭਾਰਤੀਆਂ ਲਈ ਸਰਕਾਰਾਂ ਕਿੰਨੀਆਂ ਸੰਜੀਦਾ ਹੈਗੀਆਂ ਸਰਕਾਰ ਦਾ ਪੱਖ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਰਾਣਾ ਗੁਰਮੀਤ ਸਿੰਘ ਸੋਢੀ ਕੈਬਨਿਟ ਮੰਤਰੀ ਐਨ ਆਰ ਆਈ ਮਾਮਲਿਆਂ ਬਾਰੇ ਮੰਤਰੀ ਉਹ ਸਾਡਾ ਮੌਜੂਦ ਹੈਗੇ ਆ ਸੋਢੀ ਸਾਹਿਬ ਅਸੀਂ ਆਖਰੀ ਪੜਾਅ ਵਿੱਚ ਹਾਂ ਮੈਂ ਇੱਕ ਚੀਜ਼ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹੁੰਦਾ ਕਿ ਰਾਣਾ ਸੋਢੀ ਹਰਾਂ ਨੂੰ ਇਹ ਲੱਗਦਾ ਕਿ ਪ੍ਰਵਾਸੀ ਭਾਰਤੀਆਂ ਤੋਂ ਪ੍ਰਵਾਸੀ ਪੰਜਾਬੀਆਂ ਤੋਂ ਬਿਨਾਂ
ਅਸੀਂ ਇਸ ਵੇਲੇ ਕੋਵਿਡ-19 ਨਾਲ ਲੜਨ ਦੇ ਸਮਰੱਥ ਹਾਂ ਜਾਂ ਨਹੀਂ? ਕਿਸ ਤਰ੍ਹਾਂ ਮੈਂ ਸਮਝ ਨਹੀਂ ਜੀ ਕਿ ਉਹਨਾਂ ਤੋਂ ਬਿਨਾਂ ਉਹਨਾਂ ਦੀ ਮਦਦ? ਬਿਲਕੁਲ ਸਰ, ਜਿਹੜੇ ਉਹ NRIs ਵਾਰ ਵਾਰ ਇਹ ਕਹਿੰਦੇ ਆ ਕਿ ਸਾਡੇ ਤੋਂ ਫੰਡਸ ਤਾਂ ਹਰ ਵਾਰ ਮੰਗੇ ਜਾਂਦੇ, ਅਸੀਂ ਇਸ ਵੇਲੇ ਵੀ ਫੰਡਸ ਦੇਣ ਲਈ ਤਿਆਰ ਹਾਂ, ਪਰ ਕਿਰਪਾ ਕਰਕੇ ਸਾਡਾ ਨਾਮ ਨਾ ਬਦਨਾਮ ਕਰੋ, ਉਹ ਇਹ ਗੱਲ ਕਹਿ ਰਹੇ ਆ। ਮੈਂ ਉਹਨਾਂ ਦਾ ਸੁਨੇਹਾ ਤੁਹਾਡੇ ਤੱਕ ਲਾ ਰਿਹਾ ਸਰ। ਮੈਂ ਕੇਪੀ ਜੀ ਪਲੀਜ਼, ਮੈਂ NRI ਬ੍ਰਦਰਸ ਨੂੰ ਰਿਕੁਐਸਟ ਕਰ ਰਿਹਾ ਕਿ ਆਪਣੇ ਮਨ ਚ ਹੋਏ ਵਹਿਮ ਕੱਢਣ। ਅਸੀਂ ਕੋਈ ਉਹਨਾਂ ਦਾ ਨਾਮ ਬਦਨਾਮ ਨਹੀਂ ਕਰ ਰਹੇ ਹੈਗੇ, ਵੀ ਆਰ ਜਸਟ ਰਿਕੁਐਸਟਿੰਗ ਕਿ ਜਿਹੜੇ ਵੀ ਆਏ ਨੇ ਉਹ ਆਪਣੇ ਆਪ ਨੂੰ ਰਜਿਸਟ੍ਰੇਸ਼ਨ ਕਰਨ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕਿਸੇ ਕੋਲੋਂ ਕੋਈ ਫੰਡਿੰਗ ਨਹੀਂ ਮੰਗ ਰਹੇ ਗਏ। ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਜਿਹੜਾ ਜੇ ਕਿਸੇ ਦਾ ਮਨ ਹੈ ਉਹ ਆਪਣੇ ਮਨ ਚੋਂ ਆਪਣੇ ਇਨਸਾਨੀਅਤ ਹਿਊਮੈਨਿਟੀ ਚੋਂ ਜੇ ਕੋਈ ਡੋਨੇਟ ਕਰਨਾ ਚਾਹੁੰਦਾ ਹੈ ਤਾਂ ਹੀ ਕੈਨ ਡੋਨੇਟ ਇਨ ਦੀ ਚੀਫ ਮਿਨਿਸਟਰਸ ਕੋਵਿਡ ਰਿਲੀਫ ਫੰਡ। ਦੇਰ ਇਜ਼ ਨੋ ਕੰਪਲਸ਼ਨ, ਦੇਰ ਇਜ਼ ਨਥਿੰਗ ਦੈਟ ਵੀ ਵਾਂਟ ਫਰੋਮ ਦੀ NRI, ਵੀ ਜਸਟ ਵਾਂਟ ਕਿ ਉਹ ਜਿਹੜੇ ਸਾਡੇ ਵੀਰ ਭੈਣ ਭਰਾ ਬਾਹਰ ਬੈਠੇ ਨੇ ਜਾਂ ਇੱਥੇ ਬੈਠੇ ਨੇ ਉਹ ਮਹਿਫੂਜ਼ ਰਹਿਣ, ਉਹ ਪ੍ਰੋਟੈਕਟਡ ਰਹਿਣ, ਦੇ ਸ਼ੁੱਡ ਸਟੇ ਸੇਫ। ਦਿਸ ਇਜ਼ ਦੀ ਓਨਲੀ ਥਿੰਗ ਵੀ ਵਾਂਟ ਫਰੋਮ ਦੈਮ ਟੂ ਕੋਪਰੇਟ ਵਿਦ ਅਸ ਐਂਡ ਨੋਟ ਟੂ ਗੈਟ ਪੈਨਿਕੀ ਵਿੱਚ। ਆਈ ਐਮ ਰਿਪੀਟਿੰਗ ਅਗੇਨ ਐਂਡ ਅਗੇਨ, ਵੀ ਡੂ ਨੋਟ ਵਾਂਟ ਐਨੀ ਫੰਡਸ ਕੰਪਲਸਰੀ। ਕਿਸੇ ਨੂੰ ਕੋਈ ਅਪਰੋਚ ਨਹੀਂ ਕੀਤਾ ਗਿਆ, ਕੋਈ ਐਸੀ ਗੱਲ ਨਹੀਂ ਹੈ। ਐਨੀਬਾਡੀ ਹੂ ਇਨ ਦੀ ਨੇਮ ਆਫ ਦੀ ਹਿਊਮੈਨਿਟੀ ਵਾਂਟਸ ਟੂ ਡੋਨੇਟ, ਮੋਸਟ ਵੈਲਕਮ। ਉਹ ਆਪਣਾ ਨਾਮ ਦੇਵੇ, ਗੁਪਤ ਦਾਨ ਦੇਵੇ, ਹੀ ਕੈਨ ਸੈਂਡ ਦੀ ਚੈੱਕ ਟੂ ਦੀ ਆਨਰੇਬਲ ਚੀਫ ਮਿਨਿਸਟਰਸ ਕੋਵਿਡ ਰਿਲੀਫ ਫੰਡ। ਉਹ ਇਹ ਕਹਿ ਰਿਹਾ ਕਿ ਇੱਕ ਸਟਰੋਂਗ ਸਟੇਟਮੈਂਟ ਹੈ, ਜਿਵੇਂ ਤੁਸੀਂ ਬੋਲ ਰਹੇ ਹੋ ਸਟਰੋਂਗ ਸਟੇਟਮੈਂਟ ਤੁਹਾਡੇ ਵੱਲੋਂ ਅਤੇ ਮੁੱਖ ਮੰਤਰੀ ਸਾਹਿਬ ਵੱਲੋਂ ਆਉਣੀ ਚਾਹੀਦੀ ਹੈ ਕਿ NRIs ਦਾ ਅੱਜ ਵੀ ਓਨਾ ਹੀ ਸਵਾਗਤ ਹੈ ਜਿੰਨਾ ਪਹਿਲਾਂ ਹੁੰਦਾ ਸੀਗਾ। ਉਹਨਾਂ ਦੇ ਮਨ ਵਿੱਚ ਉਹ ਕਹਿ ਰਹੇ ਕਿ ਸਾਨੂੰ ਡਰਾਓ ਨਾ, ਸਮਝਾ ਰਹੋ, ਜਿਹੜੇ ਸਾਡੇ ਵੀਰ ਭੈਣ ਆ ਜਿਹੜੇ ਉਹ ਇਸ ਵਕਤ ਡਰੇ ਹੋਏ ਮਹਿਸੂਸ ਕਰ ਰਹੇ ਆ। ਇਸ ਕਰਕੇ ਵਾਰ ਵਾਰ ਸਵਾਲ ਆ ਰਿਹਾ ਤੁਹਾਡੇ ਸਾਹਿਬ ਤੁਹਾਡੇ ਅੱਗੇ। ਤੁਸੀਂ KP ਜੀ ਮਹਿਸੂਸ ਕੀਤਾ ਹੋਣਾ ਕਿ ਮੇਰੀ ਗੱਲ 'ਚ ਕੋਈ ਡਰਾਉਣ ਵਾਲੀ ਗੱਲ ਹੈ? ਨਹੀਂ, ਬਿਲਕੁਲ ਮੈਨੂੰ ਨਹੀਂ ਲੱਗੀ। ਪਾਰਟ ਆਫ ਦੀ ਗਵਰਨਮੈਂਟ ਐਂਡ ਡਾਇਰੈਕਟਲੀ ਇਨ ਚਾਰਜ ਆਫ ਦੀ NRI ਅਫੇਅਰਸ, ਦੇਰ ਇਜ਼ ਨਾਟ ਵਨ ਸਟੇਟਮੈਂਟ ਵਿਚ ਹੈਜ਼ ਬੀਨ ਮੇਡ ਬਾਈ ਮੀ ਔਰ ਮਾਈ ਡਿਪਾਰਟਮੈਂਟ ਜਿੱਥੇ ਅਸੀਂ ਉਹਨਾਂ ਨੂੰ ਇਹ ਕਿਹਾ ਜਾਏ ਕਿ ਵੀ ਡੂ ਨਾਟ ਨੀਡ ਦੈਮ ਐਨੀ ਮੋਰ। ਦੇ ਆਰ ਆਲਵੇਜ਼ ਵੈਲਕਮ, ਦੇ ਆਰ ਪਾਰਟ ਆਫ ਆਰ ਸੋਸਾਇਟੀ, ਦੇ ਆਰ ਪਾਰਟ ਆਫ ਆਰ ਇਕਨੋਮੀ ਐਂਡ ਦੇ ਵਿਲ ਬੀ ਆਲਵੇਜ਼। ਸੋਡਾ ਸਾਹਿਬ, ਤੁਹਾਡਾ ਤਜਰਬਾ ਜਿਹੜਾ ਹੈਗਾ ਬਹੁਤ ਲੰਬਾ ਹੈ, ਸਿਆਸਤ ਦਾ ਵੀ, ਲੋਕਾਂ ਦੇ ਨਾਲ ਮਿਲਵਰਤਨ ਦਾ ਵੀ, ਔਰ ਇਸ ਅਹੁਦੇ ਨੂੰ ਜਿਸ ਤਰੀਕੇ ਨਾਲ ਤੁਸੀਂ ਸਾਂਭ ਰਹੇ ਹੋ, ਤੁਸੀਂ ਬਹੁਤ ਸੌਫਟ ਤਰੀਕੇ ਨਾਲ ਇੱਕ ਅਪੀਲ ਕਰ ਰਹੇ ਹੋ, ਔਰ ਲਗਾਤਾਰ ਅਸੀਂ ਪਿਛਲੇ ਤਕਰੀਬਨ ਇੱਕ ਘੰਟੇ ਤੋਂ ਗੱਲਬਾਤ ਕਰ ਰਹੇ ਹਾਂ, ਤੁਸੀਂ ਲਗਾਤਾਰ ਇਹ ਅਪੀਲਿੰਗ ਵੇ 'ਚ ਹੀ ਕਹਿ ਰਹੇ ਹੋ। ਬੀਇੰਗ ਅ ਮਿਨਿਸਟਰ ਜਾਂ ਬੀਇੰਗ ਐਨ ਐਡਮਿਨਿਸਟ੍ਰੇਟਰ, ਇਸ ਪੂਰੇ ਡਿਪਾਰਟਮੈਂਟ ਨੂੰ ਵੇਖਦੇ ਹੋ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂ ਫਿਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਰਿਸਪੋਂਸ ਜਿਹੜਾ ਹੈਗਾ ਉਨਾ ਉਸ ਤਰੀਕੇ ਨਾਲ ਨਹੀਂ ਮਿਲ ਪਾ ਰਿਹਾ ਜਿੰਨੇ ਦੀ ਉਮੀਦ ਗੌਰਮੈਂਟ ਕਰਦੀ ਆ ਰਹੀ ਹੈ? ਦੇਖੋ, ਇਹ ਜਿਹੜਾ ਕੋਵਿਡ ਇਹ ਜਿੰਨਾ ਕੁ ਫੈਲਿਆ ਹੈ ਜੀ, ਇਹ ਤੋਂ 10 ਗੁਣਾ ਜ਼ਿਆਦਾ ਜਾਂ ਆਈ ਵਿਲ ਸੇ 100 ਟਾਈਮ ਜ਼ਿਆਦਾ ਇਹਦਾ ਫੀਅਰ ਫੈਲ ਚੁੱਕਾ। ਯੂ ਨੋ, ਐਨੀਬਾਡੀ ਜਿਹੜਾ ਬੰਦਾ ਘਰ 'ਚ ਵੀ ਰਹਿ ਰਿਹਾ, ਜਿਹੜਾ ਤੁਹਾਨੂੰ 24 ਘੰਟੇ ਤੁਹਾਡੇ ਨਾਲ ਵੀ ਰਹਿੰਦਾ, ਤੁਹਾਡਾ ਦੋਸਤ ਮਿੱਤਰ ਹੈ, ਤੁਸੀਂ ਉਹਦੇ ਕੋਲੋਂ ਵੀ ਫੀਅਰ 'ਚ ਆ ਗਏ ਕਿ ਯਾਰ ਸਵੇਰੇ ਨਹੀਂ ਇਹਨੂੰ ਨਹੀਂ ਮਿਲਣਾ ਹਾਲੇ 15 ਦਿਨ। ਯੂ ਨੋ, ਦਿਸ ਇਜ਼ ਅ ਫੀਅਰ, ਦਿਸ ਇਜ਼ ਸਾਈਕੋਲੋਜੀਕਲ ਇਸ਼ੂ ਐਂਡ ਵਿਚ ਇਜ਼ ਅ ਰਾਈਟ ਐਟ ਦ ਮੂਮੈਂਟ ਅਪ ਟੂ ਸਮ ਐਕਸਟੈਂਟ ਜੀ, ਬਟ ਲੈਟ ਅਸ ਨਾਟ ਗੈਟ ਕੈਰਡ ਅਵੇ ਔਰ ਲੈਟ ਅਸ ਨਾਟ ਗੈਟ ਯੂ ਨੋ ਬਿਕਮ ਅ ਸਲੇਵ ਆਫ ਦਿਸ ਫੀਅਰ। ਸੋ ਇਸ ਕਰਕੇ ਇਹ ਜਿਹੜਾ ਵਾਰ ਵਾਰ ਮੈਂ ਰਿਕੁਐਸਟ ਕਰ ਰਿਹਾ ਕਿ ਦੀ NRI ਬ੍ਰਦਰ ਸ਼ੁੱਡ ਨਾਟ ਬਿਕਮ ਅ ਸਲੇਵ ਆਫ ਦੀ ਫੀਅਰ, ਦੀ ਸ਼ੁੱਡ ਕਮ ਆਊਟ ਐਂਡ ਸੇ ਵੈਰੀ ਓਪਨਲੀ ਕਿ ਸਰ ਅਸੀਂ ਪੁਰਾਣੀ ਤਰੀਕ ਨੂੰ ਆਏ ਸੀ, ਹੇਅਰ ਵੀ ਆਰ, ਇਫ ਯੂ ਨੀਡ ਟੂ ਕੁਆਰੰਟੀਨ ਅਸ ਵੀ ਆਰ ਮੋਸਟ ਵੈਲਕਮ, ਵੀ ਆਰ ਦੇਅਰ ਟੂ ਆਫਰ ਆਰ ਸੈਲ ਠੀਕ। ਸੋਟੀ ਸਾਹਿਬ, ਆਖਰੀ ਹਿੱਸੇ 'ਚ ਅਸੀਂ ਬਸ ਹੁਣ ਕੁਝ ਪਲ ਬਾਕੀ ਹੈਗੇ ਆ ਤੁਹਾਡੇ ਤੋਂ, ਆਖਰੀ ਦੋ ਚਾਰ ਸਵਾਲ ਅਸੀਂ ਲੈਣੇ ਆ। ਸੋਟੀ ਸਾਹਿਬ, ਤੁਸੀਂ ਨਾਲ ਤੁਹਾਡੇ ਕੋਲ ਸਪੋਰਟਸ ਮਿਨਿਸਟਰੀ ਦਾ ਵੀ ਕਾਰਜਭਾਰ ਹੈਗਾ, ਤੁਸੀਂ ਖੁਦ ਸਪੋਰਟਸ ਪਰਸਨ ਰਹੇ ਹੋ, ਬੜੇ ਲੰਬਾ ਸਮਾਂ ਤੁਸੀਂ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ, ਇਸ ਮੌਕੇ ਜਿਹੜਾ ਇੱਕ ਫੀਅਰ ਹੈ, ਜਿਹੜਾ ਇੱਕ ਜਾ ਕੇ ਡਿਪਰੈਸ਼ਨ ਦਾ ਰੂਪ ਧਾਰਨ ਕਰ ਲਵੇਗਾ ਇਸ ਤੋਂ ਬਾਅਦ, ਉਸ ਤੋਂ ਮੁਕਤ ਹੋਣ ਦੇ ਲਈ ਇੱਕ ਸਪੋਰਟਸ ਮਿਨਿਸਟਰ ਪੰਜਾਬ ਦੀ ਜਵਾਨੀ ਨੂੰ ਤੇ ਕੀ ਕਹਿਣਾ ਚਾਹੂਗਾ? ਮੈਂ ਇਹ ਕਹਾਂਗਾ ਕਿ ਜਿੰਨੇ ਵੀ ਨੌਜਵਾਨ ਨੇ, ਜੋ ਉੱਥੇ ਤੱਕ ਮੇਰਾ ਤੁਸੀਂ ਸੁਨੇਹਾ ਲਾ ਸਕਦੇ ਹੋ ਕਿ ਇਹ ਸਮਾਂ ਜਿਹੜਾ ਹੈਗਾ ਇਹਨੂੰ ਗਮਗੀਨ ਨਾ ਕਰੋ, ਇਹਨੂੰ ਤੁਸੀਂ ਆਪਣੇ ਫਿਜ਼ੀਕਲ ਐਕਸ਼ਨ ਕਰੋ, ਫਿਜ਼ੀਕਲੀ ਆਪਣੇ ਆਪ ਨੂੰ ਫਿੱਟ ਕਰੋ, ਯੋਗਾ ਕਰੋ। ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ 20,000 ਬੰਦੇ ਦੇ ਵਿੱਚ ਕਬੱਡੀ ਮੈਚ ਖੇਡੋ ਜਾਂ ਤੁਸੀਂ 20,000 ਬੰਦੇ ਦੇ ਵਿੱਚ ਹਾਕੀ ਦਾ ਮੈਚ ਕਰੋ, ਅੱਜ ਉਹ ਚੀਜ਼ ਜ਼ਰੂਰੀ ਨਹੀਂ ਹੈ।
अज जरूरी है कि तुसी अपने शरीर की मदद करो, अपने शरीर नूं तुसी अब्यूज नहीं करना गा, उहदे वास्ते योगा करो। तुसी जे घर च हैगे हो, होर गेम्स बहुत हैगियां ने, यू कैन जंप अराउंड, यू कैन डू अदर एक्सरसाइज, यू कैन डू योर वेट्स अलोन सिटिंग इन द हाउस, यू कैन जॉग ऑन योर ओन इन योर एरिया, जिहड़े ओपन एरिया च रह रहे हैं और जिहड़े फ्लैट्स च रह रहे हैं जां छोटी जगह हैगी है, उन्हां वास्ते योगा बेस्ट हैगा, मैडिटेशन, क्योंकि मैडिटेशन एक ऐसी चीज है जिहड़ी तुहानूं पॉजिटिविटी देती है। एंड इट इज वेरी इंपॉर्टेंट, क्योंकि यूथ नूं आदत पई हुई है बाहर दौड़न की, भजन की, तुरन फिरन की, मॉल चले गए, सिनेमा देख लिया, मोटरसाइकिल से चक्कर लगा लिया। दिस इज द हैबिट ऑफ ए यूथ, नॉट फ्रॉम टूडे, ऑल ओवर। ईवन अज तो 40 साल पहला भी यूथ जिहड़ा घर च नहीं सी बैठता, अज भी नहीं बैठता, अज थोड़ा जा होर ज्यादा सोशल हो गया, बिकॉज देर आर मैनी प्लेसिस टू गो अराउंड। सो अज उन्हों अपने मन को समझाना पड़ेगा कि ही शुड मेक एंटरटेनमेंट विद इन हिमसेल्फ, विद इन हिज हाउस, विद इन हिज ओन माइंड, एंड थिंक पॉजिटिव, हैव पेशेंस, बी कूल, ये धैर्य रखना जरूरी है। सोटी साहब, बहुत तुसी चंगे सुझाव दिते हैगे है, पर नौजवानों का मामला भी, नौजवानों का मंत्रालय युवक मामला भी तुसी देखते हो। तुसी कह रहे हो कि असी चाहते हैं कि नौजवान साढ़े डिप्रैशन में ना चला जाए, इस तो बाद माली हालात किहो जे होने हैं तुसी समझ सकते हो, जिस तरीके ने सारी सिचुएशन हैगी है, पेंडेमिक हैगा सारा। ये सवाल यह हैगा उन्होंने नौजवानों के लिए सानू कोई यहो जे मौके भी पैदा करने पैणगे सर, जदों भविख में भी वह कदम डिप्रैशन में ना चले जाए। अज तो हो सकता तुहाड़ियां पीड़ां तो बाद समझ जाण ते सांभ लैण आपदे आप नूं। सोटी साहब KP ji, it's a temporary phase, but we should think it in a serious way. ਕਿ ਅਸੀਂ ਆਹ ਮਹੀਨਾ ਜਾਂ ਡੇਢ ਮਹੀਨਾ ਜਾਂ ਦੋ ਮਹੀਨੇ ਸਾਨੂੰ ਇਹ ਚੀਜ਼ ਦਾ ਇਸ ਸਿਸਟਮ 'ਚ ਰਹਿਣਾ ਪਏਗਾ, ਲੇਕਿਨ ਆਉਣ ਵਾਲੇ ਸਮੇਂ 'ਚ ਵੀ ਆਰ ਮੈਂਟਲੀ ਪ੍ਰਪੇਅਰਡ, ਦ ਗਵਰਨਮੈਂਟ ਇਜ਼ ਰੈਡੀ, ਮਾਈ ਡਿਪਾਰਟਮੈਂਟ ਇਜ਼ ਰੈਡੀ, ਆਈ ਐਮ ਮੈਂਟਲੀ ਰੈਡੀ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਿਸ ਢੰਗ ਨਾਲ ਕਰਨਾ ਹੈ, ਔਰ ਅਸੀਂ ਉਹ ਚੀਜ਼ਾਂ, ਉਹ ਖੇਲਾਂ, ਉਹ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਏਗਾ, we will create for them so that they don't go into depression and they ek cheez main aur dassna chahna ke eh zarur ho gaya ke eh jehda kudratan jehda natural calamity aayi hegi hai virus de roop de vich, lekin sade log jehde ne jo naujawan bahut sare jehde is vele nasha karde si ge oh hun nasha mukt ho gaye, unhan nu eh aadat pai gayi hai ki assi nashe to bagair rehna hai. So they are living properly. There are reports. They are going to drug addiction centers, and okay, positive reports are coming in. So it has. It's a. This is also a good thing which has happened during this jadi mahamari. Lekin is to alawa asi unna nu depression ch nahi jaante aange. Unna di energy nu channelize karange. This is the duty of the government under the leadership of Captain Amrinder Singh, who is very much concerned. ਠੀਕ ਹੈ, ਡਰੱਗ ਬਾਰੇ ਜਿਹੜਾ ਤੁਸੀਂ ਸਵਾਲ ਖੜਾ ਕੀਤਾ, ਚਲੋ ਇਹ ਸਵਾਲ ਤੁਹਾਡੇ ਕੋਲ ਨਹੀਂ ਬਣਦਾ, ਇਸ ਲਈ ਮੈਂ ਨਹੀਂ ਪੁੱਛ ਰਿਹਾ ਹੈਗਾ, ਇਹ ਗ੍ਰਹਿ ਮੰਤਰੀ ਦਾ ਸਵਾਲ ਹੈ, ਕੈਪਟਨ ਸਾਹਿਬ ਤੋਂ ਪੁੱਛ ਲੂੰਗਾ ਜਿੱਦਣ ਕੈਪਟਨ ਸਾਹਿਬ ਬੈਠਣਗੇ। ਹਾਂ ਸੋਢੀ ਸਾਹਿਬ, ਇੱਕ ਸਵਾਲ ਜਿਹੜਾ ਤੁਸੀਂ ਯੂਥ ਨੂੰ ਕਹਿ ਰਹੇ ਹੋ ਕਿ ਅਸੀਂ ਨਹੀਂ ਜਾਣ ਦੇਵਾਂਗੇ ਡਿਪਰੈਸ਼ਨ ਵਿੱਚ, ਅਸੀਂ ਵੀ ਚਾਹੁੰਦੇ ਹਾਂ ਕਿ ਨਾ ਜਾਵੇ, ਇਸ ਫੇਜ਼ ਵਿੱਚ ਜਿਹੜਾ ਇਕਨੋਮਿਕ ਸਲੋ ਡਾਊਨ ਹੈਗਾ, ਹੁਣ ਇੰਟਰਨੈਸ਼ਨਲ ਰੇਟਿੰਗ ਏਜੰਸੀਜ਼ ਔਰ ਈਵਨ ਇੱਥੇ ਤੱਕ ਕਿ ਵਰਲਡ ਬੈਂਕ ਨੇ ਵੀ ਅੱਜ ਕਹਿਤਾ ਹੈ ਕਿ ਇੰਡੀਆ ਦੀ ਜਿਹੜੀ ਜੀ ਡੀ ਪੀ ਹੈਗੀ ਉਹ 1.5 ਤੋਂ 2.3% ਤੱਕ ਜਿਹੜੀ ਹੈਗੀ ਉਹ ਰਹਿ ਸਕਦੀ ਹੈ ਇਸ ਵਾਰ, ਕਿਉਂਕਿ ਆਲਰੇਡੀ ਸਲੋ ਡਾਊਨ ਚੱਲ ਰਿਹਾ ਸੀਗਾ। ਪੰਜਾਬ ਸਰਕਾਰ ਇਸ ਪੂਰੇ ਫੇਜ਼ ਤੋਂ ਪਹਿਲਾਂ ਘਰ ਘਰ ਰੁਜ਼ਗਾਰ ਦੀ ਸਕੀਮ ਦੇ ਥਰੂ ਯੂਥ ਨੂੰ ਜਿਹੜਾ ਹੈਗਾ ਇੰਪਲੋਇਮੈਂਟ ਦੇਣ ਦੀ ਗੱਲ ਕਰ ਰਹੀ ਸੀ, ਇਸ ਸਾਰੇ ਫੇਜ਼ ਤੋਂ ਬਾਅਦ ਜਿਹੜਾ ਇੰਡਸਟਰੀ ਲੈਵਲ 'ਤੇ ਔਰ ਜਿਹੜਾ ਜੋਬਸ ਦਾ ਸਲੋ ਡਾਊਨ ਆਉਣਾ, ਉਸ ਦੇ ਲਈ ਪੰਜਾਬ, ਹਾਲਾਂਕਿ ਕਿਉਂਕਿ ਯੂਥ ਦੇ ਨਾਲ ਤੁਸੀਂ ਜੁੜੇ ਹੋ ਇਸ ਕਰਕੇ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਵੇਂ ਅਸੀਂ ਤਿਆਰੀ ਰੱਖੀਏ ਬੀਇੰਗ ਅ ਸਟੇਟ ਗੌਰਮੈਂਟ, ਕਿ ਯੂਥ ਜਿਹੜਾ ਬੇਸ਼ੱਕ ਅਨਇੰਪਲੋਇਡ ਵੀ ਹੁੰਦਾ ਤਾਂ ਅਸੀਂ ਉਸ ਨੂੰ ਕਿਤੇ ਨਾ ਕਿਤੇ ਰੱਖ ਸਕੀਏ ਆਪਣੇ ਕੋਲ? ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬੜੀ ਦੂਰ ਅੰਦੇਸ਼ੀ ਗੱਲਾਂ ਹੈਗੀਆਂ ਨੇ, ਇਹ ਅਸੀਂ ਇਹਦੇ ਤੇ ਸੋਚ ਵਿਚਾਰ ਗਵਰਨਮੈਂਟ ਕਰ ਰਹੀ ਹੈ, ਦਿਮਾਗ 'ਚ ਵੀ ਨੇ, ਬਟ ਵੀ ਵਿਲ ਫਾਈਨਲਾਈਜ਼ ਦੀ ਪਲਾਨਸ ਵਾਂਸ ਵੀ ਗੈਟ ਆਊਟ ਆਫ ਇਸ ਵੇਲੇ Total energy is put in to save, to protect our people of Punjab, people of India. Sir, bilkul theek hai. Is sari sada dimag idhar sir, bilkul theek hai thodi gal. We will not
leave any stone unturned after we get out of this situation to help the youth to come back to the system, and we will provide something, some kind of jobs for them. Because ਇਹ ਵੀ ਚੀਜ਼ ਦੀ ਲੋੜ ਹੈਗੀ ਕਿ ਜੇ ਅੱਜ ਜੀ ਡੀ ਪੀ ਘੱਟ ਗਈ ਘੱਟ ਰਹੀ ਹੈਗੀ ਹੈ ਤੇ ਜੀ ਡੀ ਪੀ ਨੂੰ ਵਧਾਉਣਾ ਵੀ ਹੈ ਔਰ ਜੀ ਡੀ ਪੀ ਵਧਾਉਣ ਵਾਸਤੇ ਯੂਥ ਦੀ ਪਾਰਟੀਸਪੇਸ਼ਨ ਬੜੀ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਚਾਹੇ ਉਹ ਇੰਡਸਟਰੀ ਲੱਗੇ ਚਾਹੇ ਉਹ ਕੰਸਟਰਕਸ਼ਨ ਦੇ ਕੰਮ ਹੋਣ ਚਾਹੇ ਹੋਰ ਚੀਜ਼ਾਂ ਜਿਹੜੀਆਂ ਨੇ ਵਾਂਸ ਵੀ ਕਮ ਇਨ ਟੂ ਨਾਰਮੈਲਿਟੀ ਦੈਨ ਵੀ ਵਿਲ ਡੂ ਦੈਟ ਬਿਲਕੁਲ ਸੋਡੀ ਸਾਹਿਬ ਇਹ ਸਵਾਲ ਇਸ ਕਰਕੇ ਸੀਗਾ ਕਿਉਂਕਿ ਯੂਰਪੀਅਨ ਯੂਨੀਅਨ ਦੀ ਪਾਰਲੀਮੈਂਟ ਨੇ ਜਿਹੜਾ ਹੈਗਾ ਇਸ ਪੈਂਡੈਮਿਕ ਤੋਂ ਬਾਅਦ ਦੇ ਇਸ ਚੈਲੰਜ ਨੂੰ ਵੇਖਦੇ ਹੋਏ ਵਰਲਡ ਵਾਈਡ ਜਿਹੜਾ ਚੈਲੰਜ ਆਣਾ ਹੈ ਉਹਨਾਂ ਨੇ 550 ਅਰਬ ਡਾਲਰ ਦਾ ਇੱਕ ਫੰਡ ਜਿਹੜਾ ਹੈਗਾ ਉਹ ਜਨਰੇਟ ਕਰ ਲਿਆ ਇਸ ਸਿਚੁਏਸ਼ਨ ਦੇ ਲਈ ਇਹ ਇੰਟਰਨੈਸ਼ਨਲ ਲੈਵਲ ਤੇ ਹੋ ਰਿਹਾ ਸੋ ਜਦੋਂ ਅਸੀਂ ਆਪਣੇ ਸੂਬੇ ਬਾਰੇ ਸੋਚਦੇ ਹਾਂ ਪੰਜਾਬ ਦੇ ਬਾਰੇ ਆਪਣੇ ਦੇਸ਼ ਬਾਰੇ ਸੋਚਦੇ ਹਾਂ ਤਾਂ ਕਿਤੇ ਨਾ ਕਿਤੇ ਇੱਕ ਸਵਾਲ ਜ਼ਹਿਨ ਵਿੱਚ ਆਉਂਦਾ ਕਿ ਅਸੀਂ ਵੀ ਇਸ ਤਰ੍ਹਾਂ ਦਾ ਕੁਝ ਕਰੀਏ ਇਹਦੇ ਨਾਲ ਸਵਾਲ ਐਡ ਹੋਣ ਇੱਕ ਹੋਰ ਛੋਟੀ ਸਾਹਿਬ ਜਿਹੜਾ ਜਿਹੜਾ ਤੁਸੀਂ ਇੱਕ ਬੇਰੁਜ਼ਗਾਰੀ ਭੱਤਾ ਦੇਣਾ ਸੀਗਾ ਨੌਜਵਾਨਾਂ ਨੂੰ ਜੇ ਤੁਸੀਂ ਉਹ ਉਹਨਾਂ ਨੂੰ ਦੇਣਾ ਸ਼ੁਰੂ ਕਰ ਦਿਓ ਮੇਰਾ ਸ਼ਾਇਦ ਡਿਪਰੈਸ਼ਨ ਤੋਂ ਬਚ ਜਾਣਗੇ ਦੋ ਚੀਜ਼ਾਂ ਉਹਨਾਂ ਦੇ ਕੱਟਿਆ ਕਰ ਇਹਦੀ ਇਹਦੀ ਕੇਪੀ ਜੀ ਅੱਜ ਇਹਦੀ ਕੋਈ ਫੂਲ ਪ੍ਰੂਫ ਸਕੀਮ ਨਹੀਂ ਮੈਂ ਗੱਲ ਕਰ ਸਕਦਾ ਹਾਂ ਕਿਉਂਕਿ ਇਹ ਮੌਕਾ ਜਦੋਂ 2 ਮਹੀਨੇ ਬਾਅਦ 1.5 ਮਹੀਨੇ ਬਾਅਦ ਜਦੋਂ ਅਸੀਂ ਨਾਰਮਲ ਸਿਚੁਏਸ਼ਨ ਜਾਵਾਂਗੇ ਦੈਨ ਵੀ ਵਿਲ ਸੀ ਵਾਟ ਇਜ਼ ਟੂ ਬੀ ਡਨ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਬਿਜ਼ਨਸ ਹੈ 70% ਆਫ ਪੰਜਾਬ ਇਜ਼ ਏ ਐਗਰੇਰੀਅਨ ਸਟੇਟ ਔਰ ਸਾਡੇ ਕੋਲ ਖੇਤੀ ਦੇ ਬਹੁਤ ਸੇ ਐਸੇ ਕੰਮ ਨੇ ਫੂਡ ਐਂਡ ਫੂਡ ਪ੍ਰੋਸੈਸਿੰਗ ਦੇ ਐਸੇ ਕੰਮ ਨੇ ਸਾਡੀ ਜਿਹੜੀ ਅਸੀਂ ਬਰੀਕੀ ਦੀ ਇੰਟੈਂਸਿਵ ਕਲਟੀਵੇਸ਼ਨ ਕਰਨੀ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚ ਯੂਥ ਦੀ ਐਨਰਜੀ ਜਨਰਲਾਈਜ਼ ਹੋਏਗੀ ਠੀਕ ਹੈ ਸਰ ਵਿਲ ਕਮ ਬੈਕ ਟੂ ਦੀ ਓਰੀਜਨਲ ਜੌਬ ਓਰੀਜਨਲ ਪ੍ਰੋਫੈਸ਼ਨ ਜਿਹੜੇ ਉਹਨਾਂ ਦੇ ਬਜ਼ੁਰਗ ਕਰਦੇ ਰਹੇ ਨੇ ਦਾਦੇ ਪੜਦਾਦੇ ਕਰਦੇ ਰਹੇ ਨੇ ਸਾਡੇ ਕੋਲ ਐਗਰੀਕਲਚਰ ਦਾ ਬਹੁਤ ਇੱਕ ਵੱਡਾ ਇੱਕ ਸਾਡੇ ਕੋਲ ਨੁਸਖਾ ਹੈ ਜਿਹਦੇ 'ਚ ਅਸੀਂ ਯੂਥ ਨੂੰ ਅੰਗੇਜ ਕਰ ਸਕਦੇ ਸਰ ਖੇਡ ਮੈਦਾਨਾਂ ਨੂੰ ਤੁਸੀਂ ਕੋਵਿਡ-19 ਲਈ ਵਰਤਣਾ ਚਾਹ ਰਹੇ ਹੋ ਇਸ ਬਾਰੇ ਕੋਈ ਪਲਾਨਿੰਗ ਚੱਲ ਰਹੀ ਹੈ ਕਿਉਂਕਿ ਯੂਨੀਵਰਸਿਟੀ ਸਟੈਪ ਤੱਕ ਤੁਸੀਂ ਅਪਰੋਚ ਕਰ ਲਿਆ ਸਾਰਿਆਂ ਨੂੰ ਕੇਪੀ ਜੀ ਵੀ ਆਰ ਮੈਂਟਲੀ ਪ੍ਰਪੇਅਰਡ ਵੀ ਆਰ ਫਿਜ਼ੀਕਲੀ ਪ੍ਰਪੇਅਰਡ ਪਰ ਐਸਾ ਮੌਕਾ ਰੱਬ ਦੀ ਮਿਹਰ ਇਸ ਐਸਾ ਮੌਕਾ ਨਹੀਂ ਆਏਗਾ ਪੰਜਾਬ ਦੇ ਵਿੱਚ ਕਿ ਸਾਨੂੰ ਸਟੇਡੀਅਮ ਜਿਹੜੇ ਨੇ ਜਾਂ ਜਿਹੜੇ ਹੋਰ ਸਾਡੇ ਇਸ ਤਰ੍ਹਾਂ ਦੇ ਕੋਈ ਐਸੀਆਂ ਸੰਸਥਾਵਾਂ ਨੇ ਉਹਨਾਂ ਨੂੰ ਇਸ ਕੋਵਿਡ ਦੇ ਵਾਸਤੇ ਇਸਤੇਮਾਲ ਕਰੇ ਸਾਡੇ ਕੋਲ ਇਸ ਵੇਲੇ ਮੋਰ ਦੈਨ 50,000 ਪੀਪਲ ਜਿਹੜੇ ਨੇ ਉਹਨਾਂ ਦੀ ਅਰੇਂਜਮੈਂਟ ਮੈਡੀਕਲ ਹਸਪੀਟਲ ਦੇ ਵਿੱਚ ਅਸੀਂ ਆਰਗੇਨਾਈਜ਼ ਕੀਤੇ ਹੈ ਲੇਕਿਨ ਫੋਰ ਸੇਫਟੀ ਸਾਈਡ ਵੀ ਆਵਰ ਸਟੇਡੀਅਮ ਐਵਰੀਥਿੰਗ ਹੈਜ਼ ਬੀਨ ਸੈਨੀਟਾਈਜ਼ਡ ਐਂਡ ਵੀ ਆਰ ਰੈਡੀ ਫੋਰ ਐਨੀ ਅਰਜੈਂਟ ਔਰ ਐਨੀ ਕਾਈਂਡ ਆਫ ਐਮਰਜੈਂਸੀ ਇਫ ਅਰਾਈਜ਼ਸ ਵਿਚ ਆਈ ਥਿੰਕ ਐਂਡ ਆਈ ਹੈਵ ਮਾਈ ਫਰਮ ਬਲੀਫ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਐਸਾ ਮੌਕਾ ਨਹੀਂ ਆਏਗਾ ਚਲੋ ਇੱਕ ਇੱਕ ਆਖਰੀ ਚੀਜ਼ ਆਪਾਂ ਫਿਰ ਦੁਹਰਾ ਲਈਏ ਸੋਡੀ ਸਾਹਿਬ ਇੰਟਰਵਿਊ ਸਮਾਪਤ ਹੋਣ ਲੱਗੀ ਹੈ ਤੁਹਾਡੀ ਜਿਹੜੀਆਂ ਸੁਜੈਸ਼ਨਸ ਤੁਹਾਡੇ ਕੋਲ ਪਹੁੰਚ ਰਹੀਆਂ ਜਾਂ ਇਸ ਮੰਚ ਤੋਂ ਤੁਹਾਡੇ ਤੱਕ ਪਹੁੰਚੀਆਂ ਸੋਸ਼ਲ ਮੀਡੀਆ ਨੂੰ ਤੁਸੀਂ ਚੰਗੇ ਤਰੀਕੇ ਨਾਲ ਦੇਖੋਗੇ ਟੀਮਾਂ ਲਾ ਕੇ ਆਪਦੀ ਵੈਬਸਾਈਟ ਤੁਸੀਂ ਅਪਡੇਟ ਕਰੋਗੇ ਤੁਸੀਂ ਭਾਰਤ ਸਰਕਾਰ ਤੱਕ ਰਾਬਤਾ ਕਾਇਮ ਕਰੋਗੇ ਜਿਹੜੇ ਸਾਡੇ ਉੱਧਰ ਸਫੀਰ ਹੈਗੇ ਆ ਸਾਡੀਆਂ ਅੰਬੈਸੀਸ ਹੈਗੀਆਂ ਉਹਨਾਂ ਰਾਬਤਾ ਕਾਇਮ ਰੱਖੋਗੇ ਜਿਹੜੇ ਸਾਡੇ ਲੋਕ ਉੱਥੇ ਫਸੇ ਹੋਏ ਆ ਜਾਂ ਜਿਹਨਾਂ ਕੋਲ ਰੋਜ਼ੀ ਰੋਟੀ ਦਾ ਕੋਈ ਮਸਲਾ ਉਹਨਾਂ ਦਾ ਅੱਗੇ ਖੜਾ ਹੋ ਗਿਆ ਉਹਨਾਂ ਦੀ ਮਦਦ ਜ਼ਰੂਰ ਕਰੋਗੇ ਇੱਕ ਵਾਰ ਤੁਹਾਡੇ ਵੱਲੋਂ ਇਹ ਸਟੇਟਮੈਂਟ ਅਤੇ ਤੁਹਾਡੇ ਵੱਲੋਂ ਵਾਅਦਾ ਜ਼ਰੂਰ ਚਾਹੀਦਾ ਸਰ I assure you, whatever you said, we will work 24/7 and with a great seriousness, and we will leave no stone unturned to help our NRIs, whether they are sitting in Punjab, India, or any nook and corner of the world. So that is, I assure you for that. ਬਹੁਤ ਥੈਂਕ ਯੂ ਸੋਡੀ ਸਾਹਿਬ ਜੇ ਤੁਸੀਂ ਨਾ ਕੀਤਾ ਕੋਈ ਵਾਅਦਾ ਪੂਰਾ ਤਾਂ ਤੁਹਾਡੇ ਕੋਲ ਤਿੱਖੇ ਸਵਾਲ ਲੈ ਕੇ ਵਾਪਸ ਜ਼ਰੂਰ ਆਊਂਗਾ ਮੈਂ ਸੋਡੀ ਸਾਹਿਬ ਬਹੁਤ ਧੰਨਵਾਦ ਤੁਹਾਡਾ ਬਹੁਤ ਵੈਲਕਮ ਜੀ ਉਹ ਤੁਹਾਨੂੰ ਮੌਕਾ ਨਹੀਂ ਆਏਗਾ ਯੂ ਵਿਲ ਬੀ ਕਮਿੰਗ ਟੂ ਮੀ ਕਿ ਜੀ ਬਹੁਤ ਅੱਛੇ ਕੰਮ ਹੋਏ ਨੇ ਔਰ ਇਹ ਜਲਦੀ ਜਿਹੜਾ ਹੈਗਾ ਇਹ ਕੋਰੋਨਾ ਵਾਇਰਸ ਜਿਹੜਾ ਹੈ ਯੂ ਵਿਲ ਸੀ ਡਿਮਿਨਿਸ਼ਿੰਗ ਐਂਡ ਫਿਨਿਸ਼ਿੰਗ ਐਂਡ ਟੋਟਲੀ ਵੈਨਿਸ਼ ਫਰੋਮ ਪਰਟੀਕੁਲਰਲੀ ਸਟੇਟ ਆਫ ਪੰਜਾਬ ਇਨ ਜਨਰਲ ਹੋਲ ਆਫ ਇੰਡੀਆ ਐਂਡ ਵੀ ਵਿਲ ਬੀ ਫਰੀ ਆਫ ਇਟ ਚਲੋ ਅਸੀਂ ਤੁਹਾਡੇ ਤੋਂ ਉਮੀਦ ਕਰ ਸਕਦੇ ਹਾਂ ਸੋਡੀ ਸਾਹਿਬ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਬੜੇ ਨੇੜਲੇ ਵਜ਼ੀਰਾਂ ਵਿੱਚੋਂ ਮੰਨੇ ਜਾਂਦੇ ਹੋ ਬਹੁਤ ਧੰਨਵਾਦ ਸੋਡੀ ਸਾਹਿਬ ਤੁਹਾਡਾ ਇੱਕ ਵਾਰ ਫਿਰ ਥੈਂਕ ਯੂ ਜੀ ਜੋ ਰਾਣਾ ਸੋਢੀ ਨੇ ਕੈਬਨਿਟ ਮੰਤਰੀ ਜਿਹੜੇ ਉਹਨਾਂ ਨੇ ਗੱਲਾਂ ਕਹੀਆਂ ਅਸੀਂ ਉਹਨਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਕਰਕੇ ਅੱਗੇ ਤੁਰ ਸਕਦੇ ਹਾਂ ਅਤੇ NRIs ਨੂੰ ਅਸੀਂ ਇਹ ਕਹਿ ਸਕਦੇ ਹਾਂ NRIs ਵਾਰ ਵਾਰ ਇਹ ਸਾਡੇ ਕੋਲ ਕਹਿ ਰਹੇ ਸੀਗੇ ਗਗਨ ਕਿ ਸਾਡੇ ਬਾਰੇ ਕਿਸੇ ਨੇ ਕੋਈ ਚਰਚਾ ਤੱਕ ਨਹੀਂ ਕੀਤੀ ਸਾਡੇ ਸ਼ੋਅਜ਼ ਦੇ ਵਿਚਾਲੇ ਵੀ ਉਹਨਾਂ ਨੇ ਕਈ ਸਾਰੇ ਖਦਸ਼ੇ ਜਿਹੜੇ ਸੀਗੇ ਪ੍ਰਗਟਾਏ ਜਿਹੜੇ ਸਰਕਾਰ ਨੇ ਕਦਮ ਚੁੱਕੇ ਅਸੀਂ ਉਹ ਵੀ ਉਹਨਾਂ ਨੂੰ ਦੱਸਦੇ ਰਹੇ ਹਾਂ ਅਤੇ ਸਵਾਲ ਇੱਕੋ ਹੈਗਾ ਕਿ ਇਕੱਲਾ ਅਸੀਂ ਸਰਕਾਰ 'ਤੇ ਸਾਰਾ ਕੁਝ ਨਹੀਂ ਸੁੱਟ ਸਕਦੇ NRIs ਨੂੰ ਵੀ ਇਹ ਰਿਸਪੋਂਸੀਬਿਲਟੀ ਕਿਤੇ ਨਾ ਕਿਤੇ ਸਮਝ ਨਹੀਂ ਹੋਏਗੀ ਜਿਹੜੇ ਪੰਜਾਬ ਵਿੱਚ ਇਸ ਵੇਲੇ ਮੌਜੂਦ ਨੇ ਕਿ ਉਹ ਆਪਣੀ ਆਈਡੈਂਟੀ ਜਿਹੜੀ ਹੈਗੀ ਉਹ ਦਰਜ ਕਰਾਉਣ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਹਾਂ ਉਹਨਾਂ ਦੇ ਗੁਆਂਢ ਚੁੱਕੇ ਗਏ ਹੋਏ ਆ ਉਹ ਵੀ ਈਵਨ ਹੈਲਪ ਆਊਟ ਜਿਹੜਾ ਹੈਗਾ ਉਹ ਕਰ ਸਕਦੇ ਔਰ ਜਦੋਂ ਇਹ ਕਰਨਗੇ
तो कितने ना कि इस महामारी नाल असीं लड़ सकांगे। बिल्कुल ठीक है। जिहड़ा भी कोई ये प्रोग्राम देख रहा जां ये प्रोग्राम तुसीं अगे भी शेयर करो कि कोशिश करियो कि तुसीं आपदियां नूं सुनेहे जरूर ला दो कि सरकारां तक आपदी जानकारी जरूर दो। ये तुहाडा बचाव नहीं हैगा, पूरे समाज का पूरी दुनिया का बचाव हैगा, तो असीं तुहाडे लई ही काम कर रहे हैं। असीं कोशिश करांगे कि जदों तुहाडे तक इहो जी मदद नहीं पहुँचूगी फिर तो दोबारा इन्हां मंत्रियों नूं वजारत नूं सरकारां नूं सवाल करांगे जरूर। बहुत धन्यवाद।